जस टीवी देख रहे हो तुसीं, मैं केपी सिंह टू द पॉइंट में तुहाडा स्वागत करता। सुमेर सिंह सैनी इह उह नाम है जिहड़ा पंजाब पुलिस दे इक वड्डे अफसर वजो जाणिया जांदा, पर इस नाम के नाल इन्ने क विवाद जुड़े आ जिन्हां दी फेरिस्त इन्नी क लंबी आ कि जे ये मैं प्रोग्राम करदा करदा दसना शुरू कर दूं तो शायद वक्त मुक जाएगा। पर सुमेर सिंह सैनी हुण तिकर किन्हां मामलों के मुश्किलों में फसिया, उन्हां विच सब तो वड्डा मामला बलवंत सिंह मुल्तानी दा। उस मामले में सुमेर सिंह सैनी ते धारा 302 जोड़न दा फैसला सुनाया जा चुकिया, ते इस फैसले तो बाद सुमेर सिंह सैनी दे अगे किहड़े राह बाकी है एक वक्री चर्चा का विषय है। पर सुमेर सिंह सैनी ते जिहड़ा शिकंजा कसिया गया उस दे नाल बलवंत सिंह मुल्तानी दे परिवार नूं इंसाफ मिलेगा कि नहीं मिलेगा, इस सवाल दे नाल कि पंजाब की सियासत दे विच सुमेर सिंह सैनी दे मामले नाल बहुत कुछ बदलता नहीं जाएगा, बहुत सारे सवाल इहो जिहे आ क्योंकि सियासत इस पूरे मामले पर नज़र रख रही है, क्योंकि सुमेर सिंह सैनी के मामले पंजाब की सियासत में गूंजते पे है, तो इतों तक कि सत्ता तक भी पलट दिती जाती है जो योजे मामले गूंजते हैं। पर जो ये मामला सामने आता तो मनुखी अधिकारों के कान के मामले होर उजागर होते हैं, पंजाब के जोड़े फर्जी इनकाउंटर हुए हैं उन्होंने मामले उजागर हो जाते हैं। साडा सवाल एक होगा, सैनी से कसया गया शिकंजा की कुछ होगा बेनका। वड़ा सवाल एक पूछा जाएगा इस डिबेट के, वड़ा सवाल यह पूछांगे सुमेर सैनी खिलाफ़ सरकारी गवाहियों नाल केड़ा सच सामने आएगा। वादा माफ गवाह बन चुके हैं तो जो गवाह सामने आ जाते तो फिर उन्होंने नाल केड़े सच सामने आएंगे, इस ते असीं चर्चा कर रही है। दो पैनलिस्ट साढ़े नाल मौजूद है, उन्होंने तुहाडा तारुफ करा रहे हैं। राजविंदर सिंह बैंस ये किसी भी जानकारी के मुहताज नहीं, मनुखी अधिकारां दे लई ये अक्सर अदालती लड़ाइया लड़ते रहते हैं। जिहड़े सुमेर सिंह सैनी दे केस है तकरीबन इन्हां दे दफ्तरां दे विच्चों, इन्हां दीआं दफ्तरां दीआं फाइलां दे विच्चों होके गुजरदे पए आ, उत्थे सब कुछ तैयार हो रहा। सुमेर सिंह सैनी दे खिलाफ़ ये केस है जिहड़ा वो कित्थों तक जाएगा? राजविंदर सिंह बैंस सीधे जां सीधे तौर पर सुमेर सिंह सैनी दे कई केसां दे नाल खुद भी जुड़े रहे, इस लिए इन्हां नूं असीं इत्थे सद्दिया। बहुत ही सीनियर वकील ने पंजाब ते हरियाणा हाई कोर्ट दे। राजविंदर सिंह बैंस साहब बहुत स्वागत है सर तुहाडा। शुक्रिया। प्रोफेसर मनजीत सिंह पोलिटिकल एनालिस्ट ने, प्रोफेसर मनजीत सिंह जो सुमेर सिंह सैनी का जिक्र होंदा तो कई बार गुस्से विच भी आ जाते हैं, तो जो इन तो सुमेर सिंह सैनी बारे पुछते हैं तो ये फिर उस पूरे मामले नूं पंजाब के सियासी झरोखियों के नाल भी जोड़ते हैं, तो जो सुमेर सिंह सैनी का मामला सामने आता तो प्रोफेसर मनजीत सिंह सदना लाजमी हो जाता, इस करके इन्होंने सद्या। प्रोफेसर मनजीत सिंह पोलिटिकल एनालिस्ट के तौर पर विचरते हैं। प्रोफेसर मनजीत सिंह सर तुहाडा बहुत स्वागत है सर। बहुत शुक्रिया के पी जी। बैंस साहब सर पहला सवाल तुहानूं करना चाहूँगा, सुमेर सिंह सैनी की धारा 302 जोड़ी गई है, इससे ज़्यादा संतुष्टि जाहिर करने की बजाय मेरा सवाल यह है कि सुमेर सिंह सैनी को केड़ा राह बाकी है, तो बलवंत सिंह मुल्तानी के परिवार का की प्रतिक्रम है? बैंस साहब देखो पिता जी तो गुजर चुके ने जी, भरा वो परस्यू कर रहे, एक जनरेशन तो केस नूं लड़दे लड़दे खत्म हो चुके, दूजी जनरेशन परस्यू कर रही है। जे केस जल्दी फास्ट ट्रैक करते हैं हाई कोर्ट या सुप्रीम कोर्ट, फिर एक संभावना जागती है कि अगले 2-4 सालों में ट्रायल पूरा होकर सजा हो सकती, नहीं तो जिस तरह पुराना केस सैनी साहब के खिलाफ चल रहा लुधियाने के जो उन्होंने अपने रिश्तेदारी मारते सी, वो केस दिल्ली हाईकोर्ट पिछले 30 साल तक चली जा रहा, तो साडे देश की यही अभिशाप है कि साडा लीगल सिस्टम जो कोई वड्डे बंदे के खिलाफ चलना शुरू करता या कोई इन्फ्लुएंशियल पुलिस ऑफिसर या कोई पॉलिटिशियन के खिलाफ तो बड़ा हौली हो जाता, इसे मुख रखते। हालांकि पंजाब सरकार ने देर बाद अच्छी गल की है कि उन्होंने FIR दर्ज किया है, मगर उसके नाल नाल हले देखना, क्योंकि सिंह सैनी ने पहला सुप्रीम कोर्ट तो इसे केस रिलीफ मिल चुकी है, हले उन्होंने वो दरवाजे तक नहीं पहुंचे, तो जे सुप्रीम कोर्ट भी इस मामले इंटरफेयर नहीं करेगा फिर ये केस अगे चले, तो इस करके बड़े सवाल है हले इस गल ते कि ये केस चलेगा पूरा, की सजा होएगी और कदों होएगी। बैंस साहब तुम बड़ा स्पष्ट शब्दों में सारा कुछ दसता, मेरा एक सवाल हैगा सुमेर सिंह सैनी का मामला जो भी सामने आता तो क्या जाता सुमेर सिंह सैनी के पिछे वड्डे पद्धर की सियासत वो जुड़ी हुई है, तो सुमेर सिंह सैनी हर बार बचा ले जाती है, इस जी चर्चावान चलती हैं उनके तो कोई सच लगता है एड्डी वीडी सियासत सुमेर सिंह सैनी के पिछे? देखो फेक इनकाउंटर हमेशा सियासत नाल ही जुड़े रहते हैं, जे तुम पंजाब का पहला वड्डा फेक इनकाउंटर की गल करिए बाबा बुझा सिंह की, तो प्रकाश सिंह बादल जो पहली बार चीफ मिनिस्टर बने से 1970 के उदों होया 82 साल के
ਬੰਦੇ ਨੂੰ ਬਜ਼ੁਰਗ ਨੂੰ ਲੈਕਚਰ ਨੂੰ ਜਿਹੜਾ ਸਿਰਫ ਲੈਕਚਰ ਦਿੰਦਾ ਸੀ ਮਾਕਸਿਮ ਤੇ ਉਹਨੂੰ ਚੁੱਕ ਕੇ ਟੋਰਚਰ ਕਰਕੇ ਮਾਰ ਦਿੱਤਾ ਗਿਆ ਔਰ ਕਿਹਾ ਕਿ ਜੀ ਇਹਨੇ ਹਥਿਆਰ ਸਾਡੇ ਕੋਲ ਹਥਿਆਰ ਸੀ ਇਹਨੇ ਫਾਇਰ ਕੀਤੀ ਔਰ ਅਸੀਂ ਮਾਰਤਾ ਉਹਦੇ ਕੋਲ ਕੋਈ ਹਥਿਆਰ ਨਹੀਂ ਨਿਕਲੇ ਤਾਂ ਪਹਿਲੇ ਬਾਬਾ ਬੂਜਾ ਸਿੰਘ ਦਾ ਇਨਕਾਊਂਟਰ ਸ਼ੁਰੂ ਹੋਇਆ ਸੀ 1970 ਵਿੱਚ ਬਾਬਾ ਪ੍ਰਕਾਸ਼ ਸਿੰਘ ਬਾਲ ਦੇ ਟਾਈਮ ਵਿੱਚ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਇਨਕਾਊਂਟਰ ਵੱਧਦੇ ਗਏ ਬਟ ਹਮੇਸ਼ਾ ਹੀ ਸਿਆਸਤ ਨਾਲ ਜੁੜੇ ਹੋਏ ਪੁਲਿਸ ਅਫਸਰ ਆਪਣੇ ਆਪ ਕੋਈ ਇਨਕਾਊਂਟਰ ਆਰਡੀਨਰਲੀ ਨਹੀਂ ਕਰਦਾ ਜੋ ਉਹਨੂੰ ਪਤਾ ਹੈ ਕਿ ਅੱਗੇ ਸਿਆਸਤ ਉਹਨਾਂ ਨੂੰ ਕਵਰ ਅਪ ਨਹੀਂ ਕਰੇਗੀ ਉਹਨਾਂ ਨੂੰ ਬਚਾਅ ਨਹੀਂ ਕਰੇਗੀ ਬੈਂਸ ਸਾਹਿਬ ਜੇ ਸੈਣੀ ਦਾ ਇਹ ਕੇਸ ਅੱਗੇ ਵੱਧਦਾ ਤਾਂ ਪੰਜਾਬ ਦੀ ਕਿਹੜੀ ਸਿਆਸਤ ਨੂੰ ਇਹਨਾਂ ਤੇ ਖੁਸ਼ ਹੋਣਾ ਚਾਹੀਦਾ ਤੇ ਪੰਜਾਬ ਦੀ ਕਿਹੜੀ ਸਿਆਸਤ ਨੂੰ ਡਰ ਲੱਗਣਾ ਚਾਹੀਦਾ ਇਹ ਕੇਸ ਦਰਜ ਵੀ ਸਿਆਸਤ ਕਰਕੇ ਹੋਇਆ ਇਹ ਕੇਸ ਜੇ ਅੱਗੇ ਵਧੇਗਾ ਤਾਂ ਜਿਹੜੀ ਸਿਆਸਤ ਸੈਣੀ ਸਾਹਿਬ ਨੂੰ ਇੰਨੇ ਸਾਲ ਉਹਨਾਂ ਨੇ ਡਾਇਰੈਕਟਰ ਜਨਰਲ ਆਫ ਪੁਲਿਸ ਬਣਾਈ ਰੱਖਿਆ ਉਹੀ ਸਿਆਸਤ ਹੈ ਜਿਹੜੀ ਡਰੇਗੀ ਕਿਉਂਕਿ ਜਦੋਂ ਕੋਈ ਪੁਲਿਸ ਅਫਸਰ ਨੂੰ ਵੱਡੇ ਪੁਲਿਸ ਅਫਸਰ ਨੂੰ ਤੁਸੀਂ ਸਜ਼ਾਇਆ ਦੇਣਾ ਚਾਹੁੰਦੇ ਹੋ ਜਾਂ ਉਹਦੇ ਖਿਲਾਫ਼ ਕੇਸ ਲਾਉਣਾ ਚਾਹੁੰਦੇ ਹੋ ਤਾਂ ਹਮੇਸ਼ਾ ਡਰ ਹੁੰਦਾ ਹੈ ਕਿ ਉਹਦੇ ਕੋਲ ਬਹੁਤ ਕੁਛ ਹੋਏਗਾ ਜਿਹੜਾ ਸਿਆਸਤਦਾਨਾਂ ਦੇ ਖਿਲਾਫ਼ ਦੇਸ਼ ਨੂੰ ਦੱਸਿਆ ਜਾਏਗਾ ਕੋਰਟ ਵਿੱਚ ਦੱਸ ਸਕਦਾ ਹੈ ਬਾਕੀ ਲੋਕਾਂ ਨੂੰ ਦੱਸ ਸਕਦਾ ਇਸ ਕਰਕੇ ਸਿਆਸਤਦਾਨ ਜਦੋਂ ਉਹਨਾਂ ਤੋਂ ਇਹ ਕੰਮ ਕਰਾਉਂਦੇ ਨੇ ਜੀ ਉਹਨਾਂ ਤੋਂ ਡਰਦੇ ਵੀ ਨੇ ਚਲੋ ਮੈਂ ਵਾਪਸ ਆਊਂਗਾ ਬੈਂਸ ਸਾਹਿਬ ਤੁਸੀਂ ਬਹੁਤ ਇਸ਼ਾਰਾ ਸਾਫ਼ ਕਰਤਾ ਪ੍ਰੋਫੈਸਰ ਮਨਜੀਤ ਸਿੰਘ ਮੈਂ ਸਵਾਲ ਇਹ ਕਰ ਰਿਹਾ ਕਿ ਸੈਣੀ ਤੇ ਕੱਸਿਆ ਗਿਆ ਸ਼ਿਕੰਜਾ ਕੀ ਕੁਝ ਹੋਵੇਗਾ ਬੇਨਕਾਬ ਬੈਂਸ ਸਾਹਿਬ ਨੇ ਇਸ਼ਾਰਾ ਕਰ ਦਿੱਤਾ ਮੇਰਾ ਸਵਾਲ ਤੁਹਾਨੂੰ ਬੜਾ ਸਿੱਧਾ ਸਰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਇਸ ਤੋਂ ਪਹਿਲਾਂ ਰਹੇ 10 ਸਾਲ ਦੇ ਟੈਨਿਓਰ ਜਿਹੜਾ ਬੈਂਸ ਸਾਹਿਬ ਨੇ ਇਸ਼ਾਰਾ ਕੀਤਾ ਉਹਨਾਂ ਨੂੰ ਫਰਕ ਪੈਣ ਵਾਲਾ ਕੋਈ ਜਾਂ ਨਹੀਂ ਦੇਖੋ ਕੇਪੀ ਸਿੰਘ ਮੈਨੂੰ ਇਹ ਲੱਗਦਾ ਕਿ ਜਦੋਂ ਇਸ ਪੱਧਰ ਦੇ ਜਿਹੜੇ ਅਫਸਰ ਹੁੰਦੇ ਆ ਉਹਨਾਂ ਕੋਲ ਸਾਰੀਆਂ ਸਰਕਾਰਾਂ ਦੇ ਭੇਦ ਹੁੰਦੇ ਆ ਉਹ SSP ਦੇ ਤੌਰ ਤੇ ਉਦੋਂ ਚੰਡੀਗੜ੍ਹ ਸੀਗਾ ਜਦੋਂ ਇਹ ਹਮਲੇ ਦਾ ਸਾਰਾ ਕੇਸ ਤੇ ਜਿਹੜਾ ਮਲਤਾਨੀ ਦਾ ਬਾਅਦ ਵਿੱਚ ਉਹਨੂੰ ਇਸ ਕਿਸਮ ਨਾਲ ਟੋਰਚਰ ਕਰਕੇ ਉਹਦਾ ਮਰਡਰ ਹੋਇਆ ਜਿਹੜਾ ਕਿ ਹੁਣ 302 ਦਾ ਉਹਦੇ ਤੇ ਮੁਕੱਦਮਾ ਜਾਰੀ ਹੋਇਆ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਇਹ ਦੇਖ ਲਓ 30 ਸਾਲਾਂ ਦੇ ਵਿੱਚ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਵੀ ਸੇਵਾ ਕਰਦਾ ਰਿਹਾ ਔਰ ਬਾਦਲਾਂ ਦੀ ਤਾਂ ਬਹੁਤ ਹੀ ਕੀਤਾ ਉਹਨਾਂ ਨੇ 2012 ਚ ਉਹਨੂੰ DGP ਬਣਾਇਆ ਦੇ ਨਾਲ ਨਵਾਜਿਆ ਜਾਣੀ ਹੈ ਜੇ ਕਹਿ ਲਓ ਤੁਸੀਂ ਤਾਂ ਇਸ ਕਰਕੇ ਜੇ ਤੁਸੀਂ ਇਹ ਕਹੋ ਕਿ ਸਰਕਾਰਾਂ ਉਹਨੂੰ ਪ੍ਰੋਟੈਕਟ ਨਹੀਂ ਕਰਨਗੀਆਂ ਇਹਨਾਂ ਬੰਦਿਆਂ ਕੋਲ ਵਾਕਿਆ ਜਿਵੇਂ ਬੈਂਚ ਹੀ ਕਹਿ ਰਿਹਾ ਕਿ ਕਾਫੀ ਸਰਕਾਰਾਂ ਦੇ ਜੋ ਉਹਨਾਂ ਨੇ ਕਰਮ ਕੀਤੇ ਹੁੰਦੇ ਉਹ ਪੁਲਿਸ ਬਗੈਰ ਤਾਂ ਹੁੰਦੇ ਨਹੀਂ ਉਹਨਾਂ ਕੋਲ ਵੀ ਭੇਜ ਦਿੰਦੇ ਉਹ ਇੱਕ ਦੂਜੇ ਦੇ ਨਾਲ ਇੱਕ ਦੂਜੇ ਨੂੰ ਲੁਕੋ ਕੇ ਬਚਾ ਕੇ ਫਿਰ ਚੱਲਦੇ ਆ ਅਦਰਵਾਈਜ਼ ਚਾਹੀਦਾ ਤੇ ਆ ਕਿ ਜਿਹੜੀ ਹੁਣ ਵਾਲੀ ਸਰਕਾਰ ਆ ਉਹ ਡਟ ਕੇ ਉਸ ਪਰਿਵਾਰ ਨਾਲ ਖੜੀ ਹੋਵੇ ਪਰ ਮੈਨੂੰ ਪ੍ਰੈਕਟੀਕਲੀ ਕੋਈ ਉਮੀਦ ਨਹੀਂ ਕਿ ਇਸ ਤਰ੍ਹਾਂ ਦਾ ਕੁਝ ਹੋਊਗਾ ਇੰਨਾ ਜ਼ਰੂਰ ਆ ਕਿ ਪਬਲਿਕ ਦੇ ਵਿੱਚ ਜਿਹੜੀ ਪਰਸਨਾ 302 ਦਾ ਮੁਕੱਦਮਾ ਦਰਜ ਕਰਕੇ ਹੋ ਗਈ ਪਬਲਿਕ ਨੇ ਉਹਨੂੰ ਮਰਡਰਰ ਮੰਨ ਲਿਆ ਹੁਣ ਇਹ ਤੇ ਗੱਲ ਬਾਕੀ ਦੇ ਕੋਰਟਾਂ ਨੇ ਕਰਨਾ ਨਾ ਤੇ ਕੋਰਟਾਂ ਜੋ ਪ੍ਰਸ਼ਾਂਤ ਭੂਸ਼ਣ ਦੇ ਕੇਸ ਦੇ ਵਿੱਚ ਖੇ ਉਡਾ ਰਹੀਆਂ ਉਹ ਸਾਨੂੰ ਪਤਾ ਹੀ ਆ ਉੱਥੇ ਕਿਵੇਂ ਇਹੋ ਜਿਹੇ ਕੇਸ ਜਿਹੜੇ ਖਾਸ ਖਾਸ ਬੰਦਿਆਂ ਦੇ ਲੰਮੇ ਪੈ ਜਾਂਦੇ ਆ ਔਰ ਥੱਕ ਜਾਂਦੇ ਆ ਲੋਕ ਜਿਵੇਂ ਪਾਤਰ ਕਹਿੰਦਾ ਹੈ ਲੋਕ ਖੜੇ ਖੜੇ ਦਰਖਤ ਹੋ ਜਾਂਦੇ ਆ ਉਹ ਹਾਲਤ ਕੋਰਟਾਂ ਦੇ ਵਿੱਚ ਹੁੰਦੀ ਆ ਪਰ ਜੇ ਕਿਸੇ ਜੱਜ ਦਾ ਆਪਣਾ ਕੇਸ ਆ ਜੇ ਜਿਸ ਤਰ੍ਹਾਂ ਰੰਜਨ ਗੋਗੋਈ ਦਾ ਆਇਆ ਸੀਗਾ ਮੋਰਲ ਤਰਫੀਚੂਟ ਦਾ ਤੇ ਛੁੱਟੀ ਵਾਲੇ ਦਿਨ ਵੀ ਕੋਰਟ ਲਾ ਕੇ ਆਪ ਖੁਦ ਉਹਨੂੰ ਹੈੱਡ ਕਰਕੇ ਕੋਰਟ ਨੂੰ ਫਟਾਫਟ 15 ਦਿਨਾਂ 'ਚ ਬਰੀ ਹੋ ਜਾਂਦੇ ਇਹੀ ਕਾਰਨ ਆ ਕਿ ਜਦੋਂ ਕਹਿੰਦੇ ਨਾ ਕਿ ਲਾਅ ਵਿਲ ਟੇਕ ਇਟਸ ਓਨ ਕੋਰਸ ਕਦੀ ਕੋਈ ਕੋਰਸ ਨਹੀਂ ਲੈਂਦਾ ਜਿੱਧਰ ਨੂੰ ਰਾਜਨੀਤੀ ਲਾਅ ਨੂੰ ਮਰੋੜਨਾ ਤਰੋੜਨਾ ਆਪਣੇ ਦੁਰਵਰਤੋਂ ਕਰਨਾ ਚਾਹੁੰਦੀ ਉਂਝ ਕਰਦੀ ਆ ਨਹੀਂ ਤੇ ਜੇ ਲਾਅ ਕੋਰਸ ਵਾਲੀ ਗੱਲ ਹੋਵੇ ਤੇ ਜਿਸ ਤਰ੍ਹਾਂ ਰੰਜਨ ਗੋਗੋਈ ਨੇ ਆਪਣੇ ਆਪ ਨੂੰ ਉਸ ਕੇਸ ਚੋਂ ਕੱਢ ਲਿਆ ਸੀਗਾ 15 ਦਿਨਾਂ ਦੇ ਅੰਦਰ ਅੰਦਰ ਇਹ ਕੇਸ ਵੀ 15 ਦਿਨਾਂ ਦੇ ਅੰਦਰ ਅੰਦਰ ਡਿਸਾਈਡ ਹੋ ਸਕਦਾ ਸੀ ਸਾਲ ਦੇ ਅੰਦਰ ਕਰਦੇ ਤੋਂ 30 ਸਾਲ ਹੋ ਗਏ ਆ ਤੇ ਹੁਣ ਤੁਸੀਂ ਕਿੰਨੀਆਂ ਹੋਰ ਉਮੀਦਾਂ ਲਾਓ ਠੀਕ ਹੈ ਪ੍ਰਸਮ ਜੀ ਸੇ ਇੱਕ ਛੋਟਾ ਜਿਹਾ ਵਕਫਾ ਲਾਉਂਗਾ 29 ਸਾਲ ਪੁਰਾਣਾ ਕੇਸ ਹੈ 29 ਸਾਲ ਪੁਰਾਣਾ ਕੇਸ ਦੇ ਵਿੱਚ ਸਵਾਲ ਇਹ ਵੱਡਾ ਹੈਗਾ ਕਿ ਸੈਣੀ ਦਾ ਇਹ ਕੇਸ ਪੰਜਾਬ ਦੀ ਸਿਆਸਤ ਬਦਲਣ ਦੀ ਕੁਵਤ ਰੱਖਦਾ ਇਸੇ ਸਵਾਲ ਨਾਲ ਵਾਪਸ ਆ ਰਿਹਾ ਬ੍ਰੇਕ ਤੋਂ ਬਾਅਦ ਸਵਾਲ ਇਹ ਪੁੱਛ ਰਹੇ ਹਾਂ ਸੁਮੇਧ ਸੈਣੀ ਖਿਲਾਫ਼ ਸਰਕਾਰੀ ਗਵਾਹੀਆਂ ਨਾਲ ਕਿਹੜਾ ਸੱਚ ਸਾਹਮਣੇ ਆਵੇਗਾ ਬੈਂਸ ਸਾਹਿਬ ਇੱਕ ਆਮ ਬੰਦੇ ਦਾ ਸਵਾਲ ਹੈ ਸਰ ਮੈਂ ਕੋਸ਼ਿਸ਼ ਕਰਦਾ ਕਿ ਉਸ ਆਮ ਬੰਦੇ ਨਾਲ ਜੁੜੇ ਹੋਏ ਸਵਾਲ ਪੁੱਛੇ ਜਾਣ ਨਾ ਕਿ ਟੈਕਨੀਕਲ ਸਵਾਲ ਕੀਤੇ ਜਾਣ ਆਮ ਬੰਦਾ ਇਹ ਸਵਾਲ ਕਰਦਾ ਸੁਮੇਧ ਸਿੰਘ ਸੈਣੀ ਨੂੰ ਗ੍ਰਿਫਤਾਰ ਕਰਨ ਲਈ ਕਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹਲੇ ਤੱਕ ਤਾਂ ਕੋਰਟ ਨੇ ਹੀ ਰੋਕ ਲਗਾਈ ਹੋਇਆ ਠੀਕ ਹੈ 3 ਦਿਨ ਦਿੱਤੇ ਆ ਤੁਸੀਂ ਉਹ ਮੰਨ ਕੇ ਚੱਲ ਸਕਦੇ ਹੋ ਬੈਂਸ ਸਾਹਿਬ ਹਾਂਜੀ ਤੋ ਇਸ ਕਰਕੇ ਸਰਕਾਰ ਹਰ ਚੀਜ਼ ਜਦੋਂ ਕੋਈ ਕਰਦੀ ਹੈ ਜ਼ਰੂਰੀ ਨਹੀਂ ਕਿ ਉਹ ਬਿਲਕੁਲ ਇਨਸਾਫ਼ ਦੀ ਭਾਵਨਾ ਨਾਲ ਕਰਦੀ ਹੋਵੇ ਉਹ ਇਸ ਕੇਸ ਦੇ ਵਿੱਚੋਂ ਬਹੁਤ ਕੁਛ ਕੱਢਣਾ ਚਾਹੁੰਦੀ ਹੈ ਇਸ ਕਰਕੇ ਉਹ ਇਸ ਕੇਸ ਨੂੰ ਭਖਦਾ ਰੱਖਣਾ ਚਾਹੁੰਦੀ ਹੈ ਕਿ ਲੋਕਾਂ ਨੂੰ ਲੱਗੇ ਕਿ ਸਰਕਾਰ ਵਾਕਿਆ ਸੈਣੀ ਸਾਹਿਬ ਨੂੰ ਪਕੜਨ ਦੀ ਸਜ਼ਾ ਦੇਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਮਗਰ ਜੇ ਸਰਕਾਰ ਚਾਹਵੇ ਔਰ ਇਮੀਡੀਏਟਲੀ ਚਲਾਨ ਪੇਸ਼ ਕਰ ਦੇਣ ਤੇ ਚਾਹੇ ਅਰੈਸਟ ਨਾ ਵੀ ਕੀਤਾ ਜਾਵੇ ਸਜ਼ਾ 2-3 ਮਹੀਨਿਆਂ ਵਿੱਚ ਹੋ ਸਕਦੀ ਹੈ ਕਿਉਂਕਿ ਸਬੂਤ ਹਲੇ ਤੱਕ ਵੀ ਇਸ ਕੇਸ ਵਿੱਚ ਅਵੇਲੇਬਲ ਹੈ ਗਵਾਹ ਅਵੇਲੇਬਲ ਹੈ ਜਿਨ੍ਹਾਂ ਦੇ ਸਾਹਮਣੇ ਬਲਵੰਤ ਸਿੰਘ ਨੂੰ ਟੋਰਚਰ ਕੀਤਾ ਮਾਰਿਆ ਵਕੀਲ ਤੱਕ ਅਵੇਲੇਬਲ ਹੈ ਜਿਨ੍ਹਾਂ ਦੇ ਸਾਹਮਣੇ ਹੋਇਆ ਉਹ ਵਕੀਲ ਨੇ ਓਪਨਲੀ ਹਾਈਕੋਰਟ ਦੇ ਵਕੀਲ ਆ ਲੇਡੀ
जिन्हें ओपनली दस्या कि होया उसके सामने और किस तरह उसके हसबेंड भी फसाया गया, उन्हें आप भी इस केस में फसाया गया एंड उन्हें जो जो देखा वो बिल्कुल सच्चाई लगती है, तो बड़ी जल्दी गवाहियां हो सकती हैं। तो हूँ जो पुलिस अफसर भी कहने तैयार है यूटी दे कि उन्होंने सैनी साहब के हुक्म से इदा किया, तो फिर तो ये कोई मुश्किल नहीं है कि तुम 2-3 महीने फास्ट ट्रैक करके, क्योंकि पुराना केस है, इदा के केसा फास्ट ट्रैक करने का पूरा कानून इस मुल्क मौजूद है, तो पुराना केस है, इन्ने साल हो गए 29 साल, तो हूँ तो इन्होंने 2-3 महीनों के केस को ट्रायल से ला के खत्म कर देना चाहिए, जिन्ना सरकार डिले करेगी, क्योंकि हूँ सरकार डिले क्यों कर रही है ये मैं समझ नहीं आती। अरैसट करने का लोड़ होती है जो तुम कोई रिकवरी करनी हो, जो कोई वैपन कढ़ना हो, जो थानू पता नहीं कि क्राइम किदा होया, जो तो सारे ही सबूत अवेलेबल है, और वह सबूत तो 15 साल पहला CBI ने भी कढ़ ले सी, उन्होंने 80 बंदे की स्टेटमेंट रिकॉर्ड कर ले सी, तो सबूत तो ऑलरेडी अवेलेबल है, तो हूँ तो सिर्फ चलान पेश करन ते तां कि केस शुरू हो, जिन्ना डिले करती है उन्नी संभावना बनती है कि सैनी साहब को जां हाई कोर्ट तो रिलीफ मिल जाएगी, जां वो सुप्रीम कोर्ट चल जाएंगे, फिर एक केस ठंडे बस्ते पै जाएगा, इधर स्टे हो जाएगा, तो सारा कुछ उदा ही लटक जाएगा जिदा पहला 29 साल लटकता रहा है केस। मैं सर थोड़ा सौखे शब्दों में समझा दो तो मैनू भी समझ आजूगा, जिवें तुसीं कह रहे हो कि चलान पेश नाल दी नाल कीता जा सकता है, सर चलान पेश किन्ने करना है, तो चलान पेश करन लई ओ उस अफसर नूं किन्ने हुक्म देने है? बैंस साहब बहुत सौखा सवाल है सर। कुछ नहीं, देखो कानून दे मुताबिक तो जिहड़ा इनवैसटीगेटिंग ऑफिसर है उन्होंने जिन्नी जल्दी हो सके इनवैसटीगेशन खत्म करके अपनी रिपोर्ट कोर्ट को दे देनी होंदी है, जिस कोर्ट ने उन्होंने ट्रायल कर इस करके उस इलाका मजिस्ट्रेट को रिपोर्ट दे देगा, सैशन जज को भेज देगी, तो गवाहियां शुरू हो जाती है, उन्होंने किसी को हुक्म की लोड़ नहीं, जो FIR दर्ज हो जाता है तो क्रिमिनल प्रोसीजर कोर्ट के हिसाब से IO ने ही सब कुछ करना होता है, मगर जिस तरह साडा माहौल चलता है IO नूं जब तक उपरों इशारा नहीं मिलेगा वो फाइनल रिपोर्ट कोर्ट को नहीं पेश करेगा, तो इस करके उपरला इशारा तो सबनों पता किन्ने देना है, जिन्होंने FIR दर्ज कराया उ देंगे। ठीक है प्रोफेसर मनजीत सिंह, सर बैंस साहब ने जिहड़ी गल की है कि इशारा किन्ने करना है, इस इशारे दे नाल जिहड़ा तुसीं मुद्दा चुकिया सीगा कि तोहफे दित्ते गए मिस्टर सैनी नूं, नवाजिया गया वड्डियां वड्डियां पोस्टां दे नाल, प्रोफेसर मनजीत सिंह वो दोनों सियासत दे अगे सवाल ये खड़ा सर, दोनों बहुत वड्डे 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 सियासी कद दे मालक ने वो लोग, सर उन्हां लोकां दे विचाले मेरा सवाल है, बड़ा साधारण सवाल है प्रोफेसर मनजीत सिंह, सैनी नूं बचाऊगा कौन? देखो ये KP सिंह टेस्ट कला कोर्टां दा कानून दा ते न्याय दा ही नहीं है, ये साड़ी राजनीति दा भी टेस्ट हैगा कि जब मैं सब साफ साफ कह रहे हैं कि जी बिल्कुल सच्चाई भी हैगी है, सर मैं भी साफ साफ सवाल कर रहे हैं प्रोफेसर मनजीत सिंह जी, बहुत सौखा सवाल सर कर रहे हैं जी, वो वड्डे कादे सियासी आगुआं चो समेत सिंह सैनी नूं बचाऊगा कौन? नहीं नहीं मैं तो यही कहना है कि देखो ये तो अजोधी हाकम सरकार ही बचाऊगी, होर कौन बचाऊगा, दूजिया का तो कोई उन्ना लेना देना नहीं होगा, इस करके जिन्हों का अज की क्योंकि जी जो भी पुलिस का पैराफरनेलिया आ जो उदों की मौजूदा सरकार होंगी है वो कहण के इशारे से चलता, क्योंकि जो भी पुठे सिद्धे काम आ वह सरकार ने ही उन्होंने बचा हों, उन्हों की छत्रछाया तो बगैर नहीं हों, इस पद्धर के जोड़े अफसर है जे हूँ वाली सरकार जी कैप्टन अमरिंदर सिंह की सरकार, साफ साफ कह दें दोबारा कह दें कि कैप्टन अमरिंदर सिंह की सरकार जे चाहे दबाव पा के फैसला करके चाहे फैसला कौन करे कि असी फास्ट ट्रैक 3 महीने च खत्म करना, तो अपने जेडे नंदा हुणां नूं सारयां नूं जाके कह देणगे कोर्ट जाके कह देणगे कि हाँ जी। सवाल बहुत सौखा होर कर दिंदा मैं सर, सिटी सेंटर लुधियाने का बेअदबी केस पंजाब का बरगाड़ी का, ये दोनों मुद्दे अगे रख के तुसीं सर हुण बोलो की बोलना चाहुंदे हो? नहीं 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 बिल्कुल ठीक है, तुम बरगाड़ी का तुम कहने उत्थे जिहड़े पुलिस साडे जिहड़ी एक दिक्कत की हैगी है कि जदों पुलिस वाला कोई अफसर हुंदा जां साधारण पुलिस वाला भी होए वह खुद ही पुलिस अपने बंदे नूं इनवैसटीगेट करती है तो किसी सिरे गल लगे नहीं सकती, दिक्कत सारियां तो वड्डी यह है कि जदों कोई पुलिस केस इनवॉल्व होवे पुलिस का अफसर इनवॉल्व हो भी सैनी वाले वर्गे रुतबे का तो उन्हां दी इनवैसटीगेशन किसी इंडिपेंडेंट एजेंसी तो मैं तो कहना कोई पैनल होना चाहिए पूरा, जरूरी नहीं हर गल च CBI जाओ ED को जाओ जा होर IB को जाओ, एक पूरा इंडिपेंडेंट पैनल होना चाहिए कि जो जजा की जो कोई यह कताही है उन्होंने भी इनवैसटीगेट करे, और जो कोई खास करके पुलिस की कताही हैगी तो पुलिस अपने आप जो सारी करे, वो इस करके जी गल इशारा कर रहे हैं वो बरगाड़ी वाले भी
ਜਿਹੜੇ ਐਸਐਸਪੀ ਆ ਜਾਂ ਹੋਰ ਆ ਬਾਰ ਬਾਰ ਜ਼ਮਾਨਤ ਲਈ ਜਾਂਦੇ ਆ ਕਿਤੇ ਫੜੇ ਨਹੀਂ ਜਾਂਦੇ ਜਾਂਦੇ ਜਾਣਾ ਹੀ ਨਹੀਂ ਚਾਹੁੰਦੇ ਐਂਟੀਸਪੇਟਰੀ ਬੇਲ ਫਿਰ ਲੈ ਲਈ ਆ ਦੋਹਾਂ ਨੂੰ ਹੋਰ ਮਿਲ ਗਈ ਆ ਦੋਹਾਂ ਨੂੰ ਹੋਰ ਮਿਲ ਗਈ ਸੁਹੇਲ ਬਰਾੜ ਨੂੰ ਵੀ ਪੰਕਜ ਬਾਂਸਲ ਨੂੰ ਮਿਲ ਗਈ ਜ਼ਮਾਨਤ ਹਾਂ ਤੇ ਐਂਟੀਸਪੇਟਰੀ ਬੇਲ ਜਦੋਂ ਉਹ ਲੈ ਸਕਦੇ ਛੋਟੇ ਛੋਟੇ ਅਫਸਰ ਔਰ ਐਡਾ ਵੱਡਾ ਕੇਸ ਆ ਜਿਸ ਚ ਸਾਰੇ ਪੰਜਾਬ ਦੀਆਂ ਅੱਖਾਂ ਹੈਗੀਆਂ ਤਾਂ ਇਹ ਤੇ ਸੈਣੀ ਦਾ ਜਿਹੜਾ ਕੇਸ ਆ ਉਹ ਇਹਦੇ ਚ ਕੋਈ ਦੋ ਰਾਏ ਨਹੀਂ ਹੈਗੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰੋਟੈਕਸ਼ਨ ਉਹਨੂੰ ਮਿਲੂਗੀ ਮੈਂ ਇਸੇ ਕਰਕੇ ਕਹਿਣਾ ਕਿ ਜੇ ਬਿਲਕੁਲ ਸੁਮੇਸ਼ ਸੈਣੀ ਉਹਨਾਂ ਨੂੰ ਐਕਸਪੋਜ਼ ਕਰੂਗਾ ਇਸ ਕਰਕੇ ਜਿਹੜਾ ਇੱਕ ਦੂਜੇ ਨਾਲ ਮਿਲ ਜੁਲ ਕੇ ਚੱਲਦਾ ਆ ਕੇਪੀ ਸਿੰਘ ਜੀ ਜੇ ਇਸ ਦੇ ਫਾਸਟ ਟਰੈਕ ਤੇ ਮੈਂ ਸਾਫ਼ ਗੱਲ ਕਹਿਣਾ ਕਿ ਨਹੀਂ ਜਾਂਦਾ ਕੇਸ ਫਾਸਟ ਟਰੈਕ ਤੇ ਇਹਦਾ ਮਤਲਬ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਇਹੋ ਜਿਹੇ ਮਰਡਰਰ ਕੇਸਾਂ ਦੇ ਵਿੱਚ ਤੇ ਮਰਡਰਰ ਟਾਈਪ ਦੇ ਬੰਦਿਆਂ ਦੇ ਨਾਲ ਕ੍ਰਿਮੀਨਲ ਬੰਦਿਆਂ ਦੇ ਨਾਲ ਖੜੀ ਆ ਠੀਕ ਹੈ ਇਹ ਗੋਲੀਕਾਂਡ ਵਾਲੇ ਮਾਮਲੇ 'ਚ ਸਿੱਟ ਨੂੰ ਵਾਰ ਵਾਰ ਝਟਕਾ ਵੀ ਲੱਗਦਾ ਪਿਆ ਹੈਗਾ ਉਸਦਾ ਜ਼ਿਕਰ ਵੀ ਹੋ ਗਿਆ ਬੈਂਸ ਸਾਹਿਬ ਸਰ ਇੱਕ ਹੋਰ ਸਵਾਲ ਹੈ ਲੋਕਾਂ ਦਾ ਜਿਹੜੇ ਲੋਕ ਇਹ ਪੁੱਛਦੇ ਪਏ ਉਹ ਕਹਿੰਦੇ ਫਾਸਟ ਟਰੈਕ ਕੋਰਟ ਬਣਾਉਣੀ ਕਿੰਨੇ ਹੁੰਦੀ ਆ ਬਣਾਉਣੀ ਤਾਂ ਹਾਈ ਕੋਰਟ ਨੇ ਹੁੰਦੀ ਹੈ ਜਾਂ ਹਾਈ ਕੋਰਟ ਨੇ ਕਹਿਣਾ ਹੁੰਦਾ ਬਟ ਸਭ ਤੋਂ ਜ਼ਿਆਦਾ ਗੱਲ ਹੈ ਕਿ ਇਨਵੈਸਟੀਗੇਸ਼ਨ ਆਫਿਸਰ ਨੇ ਪਹਿਲਾਂ ਚਾਰਜਸ਼ੀਟ ਪੇਸ਼ ਕਰਨੀ ਹੁੰਦੀ ਹੈ ਉਸ ਤੋਂ ਬਾਅਦ ਕੋਰਟਾਂ ਦਾ ਕੰਮ ਆਉਂਦਾ ਹੈ ਜਦੋਂ ਇਨਵੈਸਟੀਗੇਸ਼ਨ ਆਫਿਸਰ ਲੋਕਾਂ ਨੂੰ ਚਲਾਨ ਹੀ ਨਹੀਂ ਪੇਸ਼ ਕਰ ਰਿਹਾ ਜਿਹਨੂੰ ਆਪਾਂ ਚਾਰਜਸ਼ੀਟ ਕਹਿੰਦੇ ਹਾਂ ਜਾਂ ਫਾਈਨਲ ਰਿਪੋਰਟ ਕਹਿੰਦੇ ਹਾਂ ਚਲਾਨ ਕਹਿੰਦੇ ਹਾਂ ਕੋਰਟ ਦਾ ਕੰਮ ਤਾਂ ਉਸ ਤੋਂ ਬਾਅਦ ਸ਼ੁਰੂ ਹੁੰਦਾ ਮਗਰ ਤੁਸੀਂ ਘੱਟੋ ਘੱਟ ਪੇਸ਼ ਤਾਂ ਕਰੋ ਫਿਰ ਤਾਂ ਕੰਪਲੇਨੈਂਟ ਹਾਈਕੋਰਟ ਕੋਲ ਜਾ ਸਕਦਾ ਹੈ ਕੋਰਟ ਕੋਲ ਕਹਿ ਸਕਦਾ ਕਿ ਪੁਰਾਣਾ ਕੇਸ ਇਹਨੂੰ ਫਾਸਟ ਟਰੈਕ ਕਰ ਦਿਓ ਪਬਲਿਕ ਪ੍ਰੋਸੀਕਿਊਟਰ ਵੀ ਕਹਿ ਸਕਦਾ ਹੈ ਐਡਵੋਕੇਟ ਜਨਰਲ ਵੀ ਕਹਿ ਸਕਦਾ ਕਿ ਇਹਨੂੰ ਫਾਸਟ ਟਰੈਕ ਕਰ ਦਿਓ ਕਿਸੇ ਵੀ ਹਾਇਰ ਕੋਰਟ ਨੇ ਕਰਨਾ ਹਾਇਰ ਕੋਰਟ ਨੇ ਹੁੰਦਾ ਹੈ ਮਗਰ ਇਹ ਕੋਰਟਾਂ ਨੂੰ ਵੀ ਪਤਾ ਹੈ ਕਿ ਜਿਹੜੇ ਪੁਰਾਣੇ ਕੇਸ ਹੈ ਉਹਨਾਂ ਨੂੰ ਫਾਸਟ ਟਰੈਕ ਇਹਨਾਂ ਦੀਆਂ ਇੰਸਟਰਕਸ਼ਨਾਂ ਆਲਰੇਡੀ ਹੈਗੀਆਂ ਸੋ ਜਿਹੜਾ ਵੀ ਸਭ ਤੋਂ ਪੁਰਾਣਾ ਕੇਸ ਹੈ ਆਟੋਮੈਟਿਕਲੀ ਉਹਨਾਂ ਨੂੰ ਫਾਸਟ ਟਰੈਕ ਕਰ ਦਿੰਦੇ ਨੇ ਤੇ ਹਫ਼ਤੇ ਵਿੱਚ ਤਿੰਨ ਤਿੰਨ ਤਰੀਕਾ ਪਾਉਂਦੇ ਨੇ ਉਹ ਖਤਮ ਹੋ ਜਾਂਦੇ ਨੇ ਬਹੁਤ ਪੁਰਾਣੇ ਕੇਸ ਹੈ ਸਭ ਤੋਂ ਪੁਰਾਣਾ ਕੇਸ ਹੈ ਉਹਨੂੰ ਸਭ ਤੋਂ ਫਾਸਟ ਟਰੈਕ ਕਰਨਾ ਹੁੰਦਾ ਹਾਈਕੋਰਟ ਦੀਆਂ ਮੌਜੂਦਾ ਇੰਸਟਰਕਸ਼ਨਾਂ ਦੇ ਮੁਤਾਬਕ ਸਰ ਕੋਰਟ ਆਪਣੇ ਪੱਧਰ ਦੇ ਯਾਨੀ ਕਿ ਤੁਸੀਂ ਜੋ ਕਹਿ ਰਹੇ ਹੋ ਕਿ ਫੈਸਲਾ ਲੈ ਸਕਦਾ ਫਾਸਟ ਟਰੈਕ ਕੋਰਟ ਦਾ ਹਾਂਜੀ ਹਾਂਜੀ ਉਹ ਕੋਰਟ ਲਏਗਾ ਮਗਰ ਪਹਿਲਾਂ ਤਾਂ ਚਾਰਜਸ਼ੀਟ ਤਾਂ ਪ੍ਰੈਜੈਂਟ ਕਰਨ ਰਿਪੋਰਟ ਤਾਂ ਪ੍ਰੈਜੈਂਟ ਕਰਨ ਜਿਹੜੀ ਪੁਲਿਸ ਨੇ ਸਾਰੇ ਗਵਾਹਾਂ ਦੀ ਸਟੇਟਮੈਂਟਾਂ ਕੀਤੀਆਂ ਹੈ ਉਹਨਾਂ ਨੂੰ ਪੇਸ਼ ਤਾਂ ਕਰਨ ਉਹੀ ਨੇ ਹਲੇ ਇਨਵੈਸਟੀਗੇਸ਼ਨ ਆਫਿਸਰ ਨੇ ਕੀਤਾ ਜਿਹੜਾ ਕਿ ਉਹ ਸਰਕਾਰ ਤੋਂ ਪੁੱਛੇਗਾ ਨਹੀਂ ਕਰੇਗਾ ਚਲੋ ਇੱਕ ਹੋਰ ਛੋਟਾ ਵਕਫਾ ਲੈ ਕੇ ਵਾਪਸ ਆਵਾਂਗੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਕੱਲੀ ਇਕੱਲੀ ਚੀਜ਼ ਤੁਹਾਨੂੰ ਸਮਝਾਈਏ ਇਸ ਪੂਰੇ ਮਾਮਲੇ ਦੇ ਵਿੱਚ ਕਿਹੜੀ ਸਿਆਸਤ ਹੈ ਜਿਹੜੀ ਲੁਕੀ ਹੋਈ ਹੈ ਜਿਹੜੀ ਸਿਆਸਤ ਹੈ ਜਿਹਨੂੰ ਇਹ ਡਰ ਲੱਗਦਾ ਜਿਹਨੂੰ ਇਹ ਖੌਫ ਹੈ ਕਿ ਸੁਮੇਸ਼ ਸਿੰਘ ਸੈਣੀ 'ਚ ਇਹ ਸ਼ਿਕੰਜਾ ਹੋਰ ਕੱਸਿਆ ਗਿਆ ਤਾਂ ਉਹਨਾਂ ਦੇ ਰਾਜ ਬੇਪਰਦਾ ਨਾ ਹੋ ਜਾਣ ਉਸ ਸਿਆਸਤ ਦਾ ਸਵਾਲ ਵੀ ਵਾਰ ਵਾਰ ਕਰਨਾ ਬਣਦਾ ਇਹ ਇਕੱਲਾ ਬਲਵੰਤ ਸਿੰਘ ਮੁਲਤਾਨੀ ਦਾ ਮਾਮਲਾ ਨਹੀਂ ਇਹ ਪੰਜਾਬ ਦੀ ਸਿਆਸਤ ਨਾਲ ਵੀ ਜੁੜੇ ਹੋਰ ਮਾਮਲੇ ਆ ਜਿਹੜੇ ਕਿ ਹੋਰ ਖੁੱਲ੍ਹ ਸਕਦੇ ਆ ਸੁਮੇਸ਼ ਸਿੰਘ ਸੈਣੀ 'ਤੇ ਸ਼ਿਕੰਜਾ ਕੱਸੇ ਨਾਲ ਸਿਆਸਤ ਕਿਹੜੀ ਬੇਨਕਾਬ ਹੋ ਸਕਦੀ ਹੈ ਅਸੀਂ ਉਸੇ ਦਾ ਸਵਾਲ ਵੀ ਨਾਲ ਨਾਲ ਕਰ ਰਹੇ ਹਾਂ ਵਾਪਸ ਆ ਰਹੇ ਹਾਂ ਅਸੀਂ ਸਵਾਲ ਇੱਕੋ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਸੁਮੇਸ਼ ਸੈਣੀ ਖਿਲਾਫ ਸਰਕਾਰੀ ਗਵਾਹੀਆਂ ਨਾਲ ਕਿਹੜਾ ਸੱਚ ਸਾਹਮਣੇ ਆਵੇਗਾ ਪ੍ਰੋਫੈਸਰ ਮਨਜੀਤ ਸਿੰਘ ਸਰ ਸੁਮੇਸ਼ ਸਿੰਘ ਸੈਣੀ ਦੇ ਜਿਹੜੀ ਅਪਰਾਧਿਕ ਪ੍ਰੋਫਾਈਲ ਹੈਗੀ ਆ ਬਹੁਤ ਲੰਬੀ ਚੌੜੀ ਹੈਗੀ ਮੈਂ ਪਹਿਲਾਂ ਵੀ ਇਹ ਗੱਲ ਕਰ ਚੁੱਕਿਆ ਪ੍ਰੋਫੈਸਰ ਮਨਜੀਤ ਸਿੰਘ ਸਰ ਜਦੋਂ ਹੁਣ ਐੱਫ ਆਈ ਆਰ ਦਰਜ ਹੁੰਦੀ ਹੈ 29 ਸਾਲਾਂ ਬਾਅਦ ਮਈ ਮਹੀਨੇ ਦੇ ਵਿੱਚ ਉਸ ਐੱਫ ਆਈ ਆਰ ਦਰਜ ਹੋਣ ਤੋਂ ਬਾਅਦ ਸਿਆਸੀ ਗਿਣਤੀ ਮਿੰਤੀਆਂ ਵੀ ਸ਼ੁਰੂ ਹੋ ਜਾਂਦੀਆਂ ਪ੍ਰੋਫੈਸਰ ਮਨਜੀਤ ਸਿੰਘ ਸੁਮੇਸ਼ ਸਿੰਘ ਸੈਣੀ ਦਾ ਅਸੀਂ ਇਹ ਕਿਵੇਂ ਮੰਨ ਲਈਏ ਕਿ ਸੁਮੇਸ਼ ਸੈਣੀ ਦੇ ਇਸ ਮਾਮਲੇ ਦੇ ਨਾਲ ਪੰਜਾਬ ਦੀ ਸਿਆਸਤ ਵਿੱਚ ਭੂਚਾਲ ਆ ਸਕਦਾ ਪ੍ਰੋਫੈਸਰ ਮਨਜੀਤ ਸਿੰਘ ਥੋੜ੍ਹਾ ਜਿਹਾ ਐਲੈਬੋਰੇਟ ਕਰ ਸਕਦੇ ਹੋ ਸਰ ਇਸ ਚੀਜ਼ ਨੂੰ ਨਹੀਂ ਨਹੀਂ ਦੇਖੋ ਇਹ ਤਾਂ ਗੱਲ ਸਾਫ਼ ਹੈਗੀ ਆ ਕਿ ਉਹਨਾਂ ਕੋਲ ਸਾਰੇ ਜਿਹੜੇ ਕਿਸਮ ਦੇ ਜਿੰਨੇ ਵੀ ਕ੍ਰਾਈਮ ਹੋਏ ਆ ਜਿਸ ਤਰ੍ਹਾਂ ਹੁਣ ਇੱਕ ਇਹ ਵੀ ਉਹਨਾਂ ਦੇ ਦੋਸ਼ ਲੱਗਦਾ ਹੁਣ ਇਹ ਗੱਲਾਂ ਪ੍ਰੂਵਨ ਨਹੀਂ ਹੁੰਦੀਆਂ ਕਿ ਪੂਲੇ ਨੂੰ ਲੈ ਕੇ ਇੱਕ ਪਰਿਵਾਰ ਦੇ ਨੂੰ ਪੂਰੇ ਨੂੰ ਜਿੰਦਾ ਜਿਹਦੇ ਵਿੱਚ ਦੋ ਬੱਚੇ ਵੀ ਸੀ ਜੜਾਤੇ ਸੀ ਬਹਿਸ ਸਾਹਿਬ ਸਾਰੀਆਂ ਗੱਲਾਂ ਜ਼ਿਆਦਾ ਡਿਟੇਲ ਦੇ ਵਿੱਚ ਜਾਣਦੇ ਹੋਣਗੇ ਅਸੀਂ ਇਹ ਜਿਹੜੀਆਂ ਮੈਮਰੀ 'ਚੋਂ ਸੁਣੀਆਂ ਸੁਣੀਆਂ ਗੱਲਾਂ 'ਚੋਂ ਜ਼ਿਆਦਾ ਮੈਂ ਕਿਹਾ ਜਿਸ ਤਰ੍ਹਾਂ ਸੈਣੀ ਮੋਟਰ ਸੀਗਾ ਉੱਥੇ ਉਹਨਾਂ ਦੇ ਆਪਣੇ ਇਹ ਵੀ ਉਹਨਾਂ ਨੇ ਰੈਫਰ ਕੀਤਾ ਜਿਹੜਾ CBI ਦਾ ਕੇਸ ਚੱਲਿਆ ਸੀਗਾ ਉਹ ਪਰਿਵਾਰ ਨੂੰ ਵੀ ਇਹਨਾਂ ਨੇ ਜਾਣੀ ਇਹਨਾਂ ਦੀ ਸ਼ਹਿ ਦੇ ਨਾਲ ਕਹੋ ਜਾਂ ਇਹਨਾਂ ਦੇ ਕਿਸ ਕਿਸਮ ਦਾ ਇਹਨਾਂ ਦੇ ਇੰਟਰਸਟ ਵਿੱਚ ਹੀ ਲੋਕਾਂ ਦੀ ਪਰਸੈਪਸ਼ਨ 'ਚ ਇਹ ਆ ਕਿ ਇਹਨਾਂ ਨੇ ਉਹ ਖਤਮ ਕਰਾਤਾ ਉਹ ਵੀ ਜਿਹੜੀ ਗੱਲ ਸੀਗੀ ਹੁਣ ਇਸ ਕਿਸਮ ਦੇ ਜਿਹੜੇ ਦਰਿੰਦਗੀ ਵਾਲੇ ਲੋਕਾਂ ਦੀ ਪਰਸੈਪਸ਼ਨ 'ਚ ਅਫਸਰ ਹੋਣ ਤੇ ਉਹਨਾਂ ਨੇ ਕੀ ਕੁਛ ਨਹੀਂ ਕੀਤਾ ਹੋਊਗਾ ਜੋ ਸਾਰਾ ਕੁਝ ਕੀਤਾ ਹੋਊਗਾ ਤੇ ਉਹਨਾਂ ਨੇ ਪੋਲੀਟੀਸ਼ੀਅਨਾਂ ਦਾ ਵੀ ਬਹੁਤ ਕੁਝ ਕੀਤਾ ਹੋਊ ਕਿਉਂਕਿ ਪੋਲੀਟੀਸ਼ੀਅਨਾਂ ਨੂੰ ਇਹ ਪਤਾ ਕਿ ਜੇ ਇਹ ਬੰਦਾ ਆ ਇਸ ਨੂੰ ਅਸੀਂ ਕਿਸੇ ਵੀ ਉਹ ਵੀ ਤੇ ਇਹਨਾਂ ਨੂੰ ਬਲੈਕਮੇਲ ਕਰਦੇ ਆ ਪੁਲਿਸ ਅਫਸਰਾਂ ਨੂੰ ਪੂਰਾ ਬਲੈਕ ਕਰਦੇ ਕਿ ਕਿਸੇ ਵੀ ਵੇਲੇ ਤੇਰੀ ਅਸੀਂ ਤੇਰੀ ਤੇਰੇ ਚਾਰੋਂ ਤਰਫ ਸਿਕੰਜਾ ਕੱਸ ਦਿਆਂਗੇ ਤੂੰ ਆਹ ਕੁਝ ਕੀਤਾ ਆ ਅਸੀਂ ਕੇਸ ਚਲਾ ਦਿਆਂਗੇ ਇਸ ਲਈ ਆਹ ਗੱਲਾਂ ਤੂੰ ਸਾਡੀਆਂ ਲੁਕੋ ਕੇ ਰੱਖ ਦਿਸ ਇਜ਼ ਹਾਊ ਤੇ ਜਿਹੜੀ ਇਹ ਸਟੇਟ ਫੰਕਸ਼ਨ ਕਰਦੀ ਆ ਇਸ ਲਈ ਉਹ ਤੇ ਸਾਫ਼ ਸਾਫ਼ ਦੱਸ ਹੀ ਰਹੇ ਆ ਜਿਹੜੇ ਰੋਜ਼ ਇਹੋ ਜਿਹੇ ਕੇਸ ਲੜ ਰਹੇ ਆ ਕਿ ਜਿਹੜਾ ਪਲਾਂ ਜਿਹੜਾ ਕੇਸ ਹੀ ਦਰਜ ਕਰਨਾ ਹੈ ਜਿਹੜਾ ਇਨਵੈਸਟੀਗੇਟਿੰਗ ਅਫੀਸਰ ਆ ਜਿਹਨੂੰ IO ਕਹਿੰਦੇ ਆ ਉਹ ਚਲਾਨ ਨਹੀਂ ਪੇਸ਼ ਕਰਦਾ ਪੋਲੀਟੀਕਲ ਬੰਦਿਆਂ ਤੋਂ ਪੁੱਛਿਆਂ ਤੋਂ ਬਗੈਰ ਗੱਲ ਇੰਨੀ ਹੀ ਹੈ
ਉਹ ਜਦ ਤੱਕ ਨਹੀਂ ਕਰੂਗਾ ਔਰ ਇਹਦਾ ਮਤਲਬ ਇਹ ਹੈ ਕਿ ਜਿਹੜਾ ਨਿਆਂ ਦੀ ਗੱਲ ਆ ਉਹ ਅਲਟੀਮੇਟਲੀ ਪੋਲਿਟਿਕਸ ਦੇ ਨਾਲ ਜੁੜ ਜਾਂਦੀ ਆ ਔਰ ਉਹ ਇੱਕ ਦੂਜੇ ਨੂੰ ਸ਼ੈਲਟਰ ਕਰਦੇ ਆ ਤੁਸੀਂ ਬਿਲਕੁਲ ਸਹੀ ਕਿਹਾ ਭਾਵੇਂ ਉਹ ਸਿਟੀ ਸਕੈਮ ਹੋਵੇ ਭਾਵੇਂ ਬਰਗਾੜੀ ਹੋਵੇ ਭਾਵੇਂ ਹੋਰ ਹੋਵੇ ਇਸ ਲਈ ਉਹਨਾਂ ਦੀ ਸ਼ੈਲਟਰ ਦੇ ਬਾਵਜੂਦ ਵੀ ਕੀ ਕੋਈ ਦੇਸ਼ ਦੇ ਵਿੱਚ ਅਜੇ ਵੀ ਕੋਈ ਕੋਨਾ ਬਚਿਆ ਹੋਇਆ ਜਿਸ ਤਰ੍ਹਾਂ ਖੁਦ ਬੈਂਸ ਸਾਹਿਬ ਵਕੀਲ ਹੈਗੇ ਆ ਜਾਂ ਕੋਈ ਹੋਰ ਲੋਕ ਕੁੱਲ ਮਿਲਾ ਕੇ ਜੇ ਇਹੋ ਜਿਹਾ ਪ੍ਰੈਸ਼ਰ ਬਣਾਉਣ ਕਿ ਕਿਸੇ ਦੀ ਵੀ ਵਸ ਨਾ ਚੱਲੇ ਔਰ ਇਸ ਨੂੰ ਸਜ਼ਾ ਮਿਲੇ ਕਿ ਇਹੋ ਜਿਹਾ ਪੋਸੀਬਲ ਹੈ ਸਾਨੂੰ ਉਹ ਵੀ ਦੇਖਣਾ ਚਾਹੀਦਾ ਨਾ ਕਿ ਸਿਰਫ ਗਵਰਨਮੈਂਟਾਂ ਤੋਂ ਜਿਨ੍ਹਾਂ ਨੇ ਖੁਦ ਇੱਕ ਦੂਜੇ ਦੇ ਕਾਰਨਾਮੇ ਛੁਪਾਏ ਹੁੰਦੇ ਆ ਇੱਕ ਦੂਜੇ ਨੂੰ ਬਲੈਕਮੇਲ ਕੀਤਾ ਹੁੰਦਾ ਇੱਕ ਦੂਜੇ ਦੇ ਉੱਤੇ ਪਰਦੇ ਪਾਏ ਹੁੰਦੇ ਆ ਅਸੀਂ ਉਹਨਾਂ ਤੋਂ ਉਮੀਦ ਕਰ ਲਾ ਕੇ ਬੈਠੇ ਰਹਾਂਗੇ ਤਾਂ ਇਹ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਅਸੀਂ ਥੋੜ੍ਹਾ ਜਿਹਾ ਲੋੜ ਤੋਂ ਜ਼ਿਆਦਾ ਉਮੀਦਾਂ ਲਾਈ ਬੈਠੇ ਠੀਕ ਹੈ ਬੈਂਸ ਸਾਹਿਬ ਜਿਹੜੇ ਸਰਕਾਰੀ ਗਵਾਹ ਬਣੇ ਆ ਕੁਲਦੀਪ ਸਿੰਘ ਜਗੀਰ ਸਿੰਘ ਜਿਨ੍ਹਾਂ ਦੇ ਬਿਆਨ ਦਰਜ ਹੋਏ ਆ ਸਰ ਇਸ ਪੂਰੇ ਮਾਮਲੇ 'ਚ ਜਿਹੜੀ ਇਨਵੈਸਟੀਗੇਸ਼ਨ ਅਫਸਰ ਹੈਗੇ ਆ ਜਾਂ ਉਹ ਟੀਮ ਹੈਗੀ ਆ ਜਾਂ ਉਹਨਾਂ ਨੂੰ ਜਿਹੜੇ ਇਸ਼ਾਰੇ ਕੀਤੇ ਜਾ ਰਹੇ ਆ ਸਰ ਉਹ ਥੋੜ੍ਹੇ ਜਿਹੇ ਤਾਂ ਕਾਬਲੇ ਤਾਰੀਫ ਹੈ ਉਹ ਲੋਕ ਜਾਂ ਨਹੀਂ ਜਿਨ੍ਹਾਂ ਨੇ ਇਹਨਾਂ ਨੂੰ ਸਰਕਾਰੀ ਗਵਾਹ ਬਣਾ ਲਿਆ ਜਾਂ ਨਹੀਂ ਮੰਨਦੇ ਤੁਸੀਂ ਮੇਰੇ ਖਿਆਲ ਤਾਂ ਦੇਖੋ ਉਹਨਾਂ ਨੇ ਆਪਣੀ ਜਾਨ ਬਚਾਈ ਹੈ ਹਲੇ ਉਹ ਪਤਾ ਨਹੀਂ ਕਿ ਕੋਰਟ ਵਿੱਚ ਜਾ ਕੇ ਕੀ ਕਹਿਣਗੇ ਕਿਉਂਕਿ ਜਦੋਂ ਰਵੀ ਸਿੱਧੂ ਦਾ ਕੇਸ ਹੋਇਆ ਸੀ ਬਾਹਲੇ ਜਿਹੜੇ ਵਾਅਦਾ ਮਾਫ਼ੀ ਗਵਾਹ ਸੀ ਉਹ ਮੁੱਕਰ ਗਏ ਸੀ ਬਾਦਲ ਸਾਹਿਬ ਦੇ ਕੇਸ ਵਿੱਚ ਇੱਦਾਂ ਹੋਇਆ ਸੀ ਇਹ ਇਸ ਵੇਲੇ ਤਾਂ ਬਣ ਜਾਂਦੇ ਆ ਕਿਉਂਕਿ ਇਹਨਾਂ ਨੂੰ ਫਿਰ ਮੁਜਰਮ ਨਾ ਬਣਾਇਆ ਜਾਏ ਬਾਅਦ ਵਿੱਚ ਇਹੋ ਜਿਹੇ ਜਵਾਬ ਦੇਣਗੇ ਇਹੋ ਜਿਹੇ ਕੀ ਗਵਾਹੀ ਦੇਣਗੇ ਉਦੋਂ ਬਾਅਦ ਚੱਲੇਗਾ ਕਿ ਇਹਨਾਂ ਦੀ ਗਵਾਹੀ ਇਮਾਨਦਾਰੀ ਨਾਲ ਸੱਚੀ ਗਵਾਹੀ ਦੇ ਰਹੇ ਨੇ ਇਹ ਆਪਣੇ ਆਪ ਨੂੰ ਵੀ ਬਚਾ ਰਹੇ ਆ ਤਾਂ ਸੈਣੀ ਸਾਹਿਬ ਨੂੰ ਬਚਾਉਣਗੇ ਇਹ ਬਾਅਦ ਵਿੱਚ ਪਤਾ ਲੱਗਿਆ ਅਦਰਵਾਈਜ਼ ਕਾਫੀ ਚੰਗੀ ਗੱਲ ਹੈ ਕਿਉਂਕਿ ਜਿਹੜੀਆਂ ਚੀਜ਼ਾਂ ਸਿਰਫ ਅਪਰਾਧੀ ਨੂੰ ਪਤਾ ਹੁੰਦੀਆਂ ਆਫਟਰ ਆਲ ਪੁਲਿਸ ਸਟੇਸ਼ਨ ਦੇ ਅੰਦਰ ਕੀ ਹੋ ਰਿਹਾ ਉਹਨਾਂ ਨੂੰ ਪਤਾ ਹੈ ਤੇ ਉਹੀ ਅੰਦਰਲੇ ਬੰਦੇ ਪੂਰੀ ਸੱਚਾਈ ਦੱਸ ਸਕਦੇ ਨੇ ਪੂਰੀ ਪਿਕਚਰ ਪੇਂਟ ਕਰ ਸਕਦੇ ਨੇ ਇਸ ਕਰਕੇ ਉਹਨਾਂ ਦੀ ਜਿਹੜੀ ਗਵਾਹੀ ਹੈ ਬੜੀ ਅਹਿਮ ਹੋਏਗੀ ਔਰ ਸਜ਼ਾ ਦੇਣ ਲਈ ਔਰ ਕਨਵਿਕਸ਼ਨ ਕਰਨ ਲਈ ਬਹੁਤ ਜ਼ਰੂਰੀ ਹੋਏਗੀ ਮਗਰ ਇਹ ਮੈਨੂੰ ਡਾਊਟ ਹੈ ਕਿ ਉਹ ਇੰਨੇ ਪੁਰਾਣੇ ਸਾਥੀ ਆ ਪੁਲਿਸ ਫੋਰਸ ਦੀ ਇੱਕ ਆਪਣੀ ਕੌਮਰੇਡਸ਼ਿਪ ਕਹਿ ਲਓ ਆਪਣੀ ਦੋਸਤੀ ਕਹਿ ਲਓ ਆਪਣਾ ਡਿਪਾਰਟਮੈਂਟਲ ਐਸਪਿਰਿਟ ਹੁੰਦੀ ਹੈ ਕਿ ਆਰਡੀਨਰਲੀ ਉਹ ਇੱਕ ਦੂਜੇ ਦੇ ਖਿਲਾਫ਼ ਗਵਾਹੀ ਦਿੰਦੇ ਨੇ ਤਾਂ ਇਹ ਠੀਕ ਹੈ ਕਿ ਇਨਵੈਸਟੀਗੇਸ਼ਨ ਟੀਮ ਨੇ ਮਿਹਨਤ ਕਰਕੇ ਉਹਨਾਂ ਨੂੰ ਮਨਾ ਲਿਆ ਉਹਨਾਂ ਨੂੰ ਡਰਾਇਆ ਧਮਕਾਇਆ ਜਾਂ ਪਿਆਰ ਨਾਲ ਮਗਰ ਇਹ ਜੇ ਉਹਨਾਂ ਤੋਂ ਕੋਰਟ ਵਿੱਚ ਗਵਾਹੀ ਦਵਾ ਦਿੰਦੇ ਆ ਫਿਰ ਇਹ ਸੱਚੀ ਗੱਲ ਬਣਦੀ ਹੈ ਫਿਰ ਇਹ ਵੱਡੀ ਗੱਲ ਬਣਦੀ ਹੈ ਔਰ ਫਿਰ ਸਜ਼ਾ ਦੇਣੀ ਬਹੁਤ ਆਸਾਨ ਹੋ ਜਾਂਦੀ ਠੀਕ ਹੈ ਬੈਂਸ ਸਾਹਿਬ ਸਰਕਾਰੀ ਗਵਾਹ ਜਿਹੜੇ ਉਹਨਾਂ ਦੀ ਸੁਰੱਖਿਆ ਦਾ ਮੁੱਦਾ ਤੇ ਮੁਲਤਾਨੀ ਪਰਿਵਾਰ ਦੀ ਸੁਰੱਖਿਆ ਦਾ ਮੁੱਦਾ ਸਰ ਇਸ ਤੇ ਚਰਚਾ ਕਰਨੀ ਬਣਦੀ ਹੈ ਜਾਂ ਨਹੀਂ ਹੁਣ ਜਿਹੜਾ ਸੁਰੱਖਿਆ ਦਾ ਮਾਮਲਾ ਜਿੰਨਾ ਹੀ ਵੱਡੇ ਕੇਸ ਹੈ ਸੁਪਰੀਮ ਕੋਰਟ ਨੇ ਬਹੁਤ ਸਪਸ਼ਟ ਕਹਿਤਾ ਕਿ ਹਰ ਸਰਕਾਰ ਨੂੰ ਵਿਟਨੈਸ ਪ੍ਰੋਟੈਕਸ਼ਨ ਪ੍ਰੋਗਰਾਮ ਬਣਾਉਣਾ ਪਏਗਾ ਔਰ ਜਿਹੜਾ ਵੀ ਗਵਾਹ ਸਿਕਿਉਰਿਟੀ ਮੰਗੇਗਾ ਉਹਨੂੰ ਸਿਕਿਉਰਿਟੀ ਦਿੱਤੀ ਜਾਏਗੀ ਔਰ ਇਹ ਦੋਨੋਂ ਸਾਰੇ ਹੀ ਅਹਿਮ ਗਵਾਹ ਹੈ ਪੁਲਿਸ ਅਫਸਰ ਜਿਹੜੇ ਕਹਿ ਰਹੇ ਕਿ ਅਸੀਂ ਪ੍ਰੂਵਰ ਬਣਨ ਨੂੰ ਤਿਆਰ ਹੈ ਅਸੀਂ ਵਾਅਦਾ ਮਾਫ਼ੀ ਗਵਾਹ ਬਣਨ ਨੂੰ ਤਿਆਰ ਹੈ ਤੇ ਮੁਲਤਾਨੀ ਪਰਿਵਾਰ ਦੇ ਕੋਲ ਕੋਈ ਅਹਿਮ ਗਵਾਹੀ ਨਹੀਂ ਹੈ ਉਹ ਤਾਂ ਦੱਸ ਸਕਦੇ ਆ ਕੰਪਲੇਨੈਂਟ ਹੈ ਉਹਨਾਂ ਨੇ ਦੇਖਿਆ ਨਹੀਂ ਕੁਛ ਹੋਇਆ ਕੀ ਹੈ ਉਹਨਾਂ ਨੇ ਜੋ ਦਰਖਾਸਤਾਂ ਦਿੱਤੀਆਂ ਜਿਵੇਂ ਜਿਵੇਂ ਪਰਸਿਊ ਕੀਤਾ ਉਹਦਾ ਉਹ ਦੱਸ ਸਕਦੇ ਕੋਰਟ ਨੂੰ ਮਗਰ ਕਿਵੇਂ ਪਕੜਿਆ ਕਿਵੇਂ ਮਾਰਿਆ ਕਿਵੇਂ ਉਹਦੇ ਡਿਸਅਪੀਅਰ ਕੀਤਾ ਕਹਿ ਲਓ ਕਿਵੇਂ ਝੂਠੇ ਇਹ ਸਾਰੀਆਂ ਗੱਲਾਂ ਦਾ ਬਾਅਦ ਮਾਫ਼ੀ ਆਪਣੇ ਸੌਸਰੇ ਦੱਸ ਸਕਦੇ ਨੇ ਕਿ ਸੈਣੀ ਸਾਹਿਬ ਦੇ ਕਹਿਣ ਤੇ ਅਸੀਂ ਝੂਠੇ ਐਫ ਆਈ ਆਰ ਦਰਜ ਉਹਨਾਂ ਨੂੰ ਮਾਰ ਕੇ ਕਿੱਥੇ ਰੱਖਿਆ ਕਿੱਥੇ ਉਹਦੇ ਸਰੀਰ ਨੂੰ ਜਲਾਇਆ ਇਹ ਸਾਰੀਆਂ ਗੱਲਾਂ ਜਿਹੜੇ ਮੁਜਰਮਾਂ ਨੂੰ ਪਤਾ ਹੈ ਉਹੀ ਦੱਸ ਸਕਦੇ ਨੇ ਇਸੇ ਕਰਕੇ ਇਸ ਕੇਸ ਵਿੱਚ ਇੱਦਾਂ ਦੇ ਕੇਸ ਜਿੱਥੇ ਚੋਰੀ ਚੋਰੀ ਕਿਸੇ ਨੂੰ ਮਾਰਿਆ ਜਾਂਦਾ ਉਹਨਾਂ ਦੀ ਗਵਾਹੀ ਬਹੁਤ ਅਹਿਮ ਹੋ ਜਾਂਦੀ ਠੀਕ ਹੈ ਹਾਂ ਪ੍ਰਸਮਨਜੀਤ ਸਿੰਘ ਕੀ ਕਹਿਣਾ ਚਾਹ ਰਹੇ ਹੋ ਮੈਂ ਤੇ ਇਹ ਤੇ ਗਵਾਹੀਆਂ ਵਾਲਿਆਂ ਨੇ ਮੇਰਾ ਖਿਆਲ ਹੈ ਉਹਨਾਂ ਨੇ ਲੋਅਰ ਕੋਰਟਸ ਤੇ ਗਵਾਹੀ ਦੇ ਦਿੱਤੀ ਹੈਗੀ ਆ ਔਰ ਰਿਟਨ ਦੇ ਵਿੱਚ ਵੀ ਆਪਣੀਆਂ ਜਿਹੜਾ ਵਾਅਦਾ ਮਾਫ ਗਵਾਹੀ ਦੇ ਜਿਹੜੀ ਉਹਨਾਂ ਨੇ ਜਿਹੜੀ ਗੱਲ ਕਹਿਣੀ ਸਟੇਟਮੈਂਟਾਂ ਉਹ ਜਾ ਚੁੱਕੀਆਂ ਆ ਹੁਣ ਜਦੋਂ ਕੇਸ ਅੱਗੇ ਜਾਊਗਾ ਮੇਰਾ ਖਿਆਲ ਉੱਥੇ ਜ਼ਰੂਰ ਹੋ ਸਕਦਾ ਅਦਰਵਾਈਜ਼ ਕਿਉਂਕਿ ਜੋ ਅਖਬਾਰਾਂ 'ਚ ਆਇਆ ਮੈਂ ਉਹ ਪੜ੍ਹਿਆ ਦੂਸਰੀ ਗੱਲ ਹੈਰਾਨੀ ਦੀ ਗੱਲ ਹੈ ਉਹਨਾਂ ਬੰਦਿਆਂ ਨੇ ਕੀ ਕੁਝ ਦੱਸਿਆ ਕਹਿੰਦੇ ਇੱਥੋਂ DDR ਇੱਥੋਂ ਕੱਟ ਕੇ ਉਹ ਕੇਸ ਉਹਨੂੰ ਕਾਦੀਆਂ ਦੇ ਉੱਤੇ ਉੱਥੇ ਜਾ ਕੇ ਉੱਥੇ ਉਹਦੇ ਵਿਰੁੱਧ ਮੁਲਤਾਨੀ ਦੇ ਵਿਰੁੱਧ FIR ਲਿਖ ਕੇ ਤੇ ਉੱਥੇ ਮੁਕਾਬਲਾ ਬਣਾਤਾ ਜਾਣੀ ਮੈਂ ਇਹ ਇੱਥੋਂ ਇਹ ਸਾਫ਼ ਸਾਫ਼ ਪਤਾ ਲੱਗਦਾ ਕਿ ਪੁਲਿਸ ਜੋ ਕਰਮ ਕਰਦੀ ਹੈ ਇੱਕ ਟਿਪੀਕਲ ਕੇਸ ਆ ਕਿ ਕਿਵੇਂ ਚੰਗੇ ਭਲੇ ਬੰਦੇ ਨੂੰ ਕਿੱਥੇ ਲਿਜਾ ਕੇ ਆਪ ਪੁਲਿਸ ਆਪ ਹੀ ਉਹਨਾਂ ਨੇ ਜਿਹੜੀ ਇਨਵੈਸਟੀਗੇਟਿੰਗ ਅਫਸਰ ਹੁੰਦੇ ਆ ਜੋ ਕਿ ਸਾਰਿਆਂ ਦੇ ਸਾਹਮਣੇ ਆ ਆਪ ਹੀ ਉਹਨਾਂ ਨੇ ਸਾਰੀ ਜਿਹੜੀ ਕੇਸ ਨੂੰ ਬਿਲਡ ਕਰਨਾ ਹੁੰਦਾ ਆਪ ਹੀ ਸਾਰੇ ਕੇਸ ਦੇ ਵਿੱਚ ਉਹ ਸ਼ਾਮਿਲ ਆ ਕਿ ਲੋਕ ਉਹ ਕੇਸ ਦੇ ਐਵੀਡੈਂਸ ਕਿਵੇਂ ਖਤਮ ਕਰਨੇ ਬਰਗਾੜੀ ਵਾਲੇ ਕੇਸ 'ਚ ਵੀ ਹੋਇਆ 40 ਗੋਲੀਆਂ ਮਾਰੀਆਂ ਗਈਆਂ ਜੀਪ ਦੇ ਵਿੱਚ ਦਿਖਾਇਆ ਗਿਆ ਸਾਰਾ ਜਾਂ ਈਵਨ ਜਿਹੜੀਆਂ ਗੋਲੀਆਂ ਸੀ ਉਹਨੂੰ ਟੈਂਪਰ ਵੀ ਕੀਤਾ ਤੇ ਤੁਸੀਂ ਕਿਵੇਂ ਇਨਸਾਫ਼ ਦੀ ਜਿਹੜੀ ਉਮੀਦ ਕਰ ਸਕਦੇ ਜਿਹੜੀ ਮੈਂ ਪਹਿਲਾਂ ਗੱਲ ਕਹਿ ਰਿਹਾ ਸੀ KP ਸਿੰਘ ਖੁਦ ਪੁਲਿਸ ਮੁਜਰਮ ਹੋਏ ਔਰ ਤੁਸੀਂ ਪੁਲਿਸ ਦਾ ਜਿਹੜੀ ਐਜ਼ ਏ ਡਿਪਾਰਟਮੈਂਟ ਐਜ਼ ਏ ਕੁਲੀਗ ਜਿਹੜੀ ਬੈਂਚ ਦੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਹੇ ਔਰ ਫਿਰ ਉਹਨਾਂ ਨੂੰ ਅਸੀਂ ਕਹੀਏ ਕਿ ਉਹਨਾਂ ਤੋਂ ਉਮੀਦ ਲਾ ਕੇ ਬੈਠੇ ਹੋਈਏ
ਕਿ ਉਹ ਸਾਨੂੰ ਬੜਾ ਤਕੜਾ ਕੇਸ ਬਣਾ ਕੇ ਦੇਣਗੇ ਤਾਂ ਕਿ ਜਿਹੜਾ ਪੁਲਿਸ ਅਫਸਰ ਆ ਉਹ ਟੰਗਿਆ ਜਾਏ। ਇੰਜ ਨਹੀਂ ਹੁੰਦਾ ਹੈ। ਆਖਰੀ ਗੱਲ ਜਿਹੜੀ ਮੇਰੇ ਮਨ ਵਿੱਚ ਇਹ ਆਉਂਦੀ ਹੈ ਕਿ ਇਸ ਕੇਸ ਨੂੰ ਹੋਣ ਵਾਲੀ ਸਰਕਾਰ, ਕਿਉਂਕਿ ਇਲੈਕਸ਼ਨਾਂ ਦਾ ਮਾਹੌਲ ਬਣਦਾ ਹੈ, ਕਿਤੇ ਉਹਦੇ ਲਈ ਵੀ ਇਸਤੇਮਾਲ ਕਰ ਸਕਦੀ ਆ, ਰੌਲਾ ਰੱਪਾ ਪਾਵੇ, ਕਿਉਂਕਿ ਹੌਲੀ ਹੌਲੀ ਜਿਹੜੀ ਇਹਦੀ ਡਾਇਰੈਕਸ਼ਨ ਆ ਉਹ ਬਾਦਲਾਂ ਵੱਲ ਜਾਊਗੀ, ਤੇ ਉੱਥੋਂ ਥੋੜਾ ਬਹੁਤ ਆਪਣਾ ਰਾਜਨੀਤਿਕ ਲਾਹਾ ਲੈਣ ਲਈ ਤੇ ਜ਼ਰੂਰ ਮਾੜਾ ਮੋਟਾ ਕੀਤਾ ਜਾ ਸਕਦਾ। ਪਰ ਮੈਨੂੰ ਇਸ ਗੱਲ ਦੀ ਅਜੇ ਵੀ ਉਮੀਦ ਘੱਟ ਲੱਗਦੀ ਆ ਕਿ ਉਸ ਨੂੰ ਐਕਚੁਅਲੀ ਕਨਵੇ ਜਿਹੜਾ ਜੇਲ੍ਹ ਹੋਊਗੀ। ਬੈਂਸ ਸਾਹਿਬ, ਪ੍ਰੋਫੈਸਰ ਮਨਜੀਤ ਸਿੰਘ, ਵੈਸੇ ਤੁਹਾਡਾ ਸਵਾਲ ਨਹੀਂ ਬਣਦਾ ਸਰ, ਪਰ ਇਹ ਸਵਾਲ ਆ ਰਿਹਾ। ਪ੍ਰੋਫੈਸਰ ਮਨਜੀਤ ਸਿੰਘ ਨੇ ਜਿਹੜਾ ਕਨੈਕਸ਼ਨ ਜੋੜਤਾ ਸੈਣੀ ਦਾ ਸਿਆਸਤ ਦੇ ਨਾਲ, ਵੋਟਾਂ ਦੀ ਗਿਣਤੀ ਮਿੰਤੀ ਦੇ ਨਾਲ, ਬਾਦਲ ਪਰਿਵਾਰ ਦੇ ਨਾਲ, ਤੁਸੀਂ ਇਹ ਮੰਨਦੇ ਹੋ ਕਿ ਮੌਜੂਦਾ ਸਰਕਾਰ ਇਹ ਕਰ ਸਕਦੀ ਹੈ? ਨਹੀਂ, ਇਹ ਤਾਂ ਹਰ ਦੇਖੋ ਕੋਈ ਵੀ ਜਦੋਂ ਕੇਸ ਚੱਲਦਾ ਹੈ, ਕਿਸੇ ਨੂੰ ਫਾਇਦਾ ਹੁੰਦਾ, ਕਿਸੇ ਨੂੰ ਨੁਕਸਾਨ ਹੁੰਦਾ, ਪੋਲੀਟੀਕਲ ਫਾਇਦਾ ਹੁੰਦਾ, ਪੋਲੀਟੀਕਲ ਨੁਕਸਾਨ ਹੁੰਦਾ, ਕਿਸ ਤਰ੍ਹਾਂ ਲੋਕ ਉਹਨੂੰ ਸਮਝਦੇ ਨੇ। ਸਿੱਧੀ ਗੱਲ ਹੈ ਕਿ ਜੇ ਸੁਮੇਰ ਸਿੰਘ ਸੈਣੀ ਨੂੰ ਸਜ਼ਾ ਹੁੰਦੀ ਹੈ ਤਾਂ ਮੌਜੂਦਾ ਸਰਕਾਰ ਨੂੰ ਬਹੁਤ ਵੱਡਾ ਪੋਲੀਟੀਕਲ ਫਾਇਦਾ ਹੋਏਗਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੋਕ ਨਫ਼ਰਤ ਕਰਦੇ ਨੇ ਸੁਮੇਰ ਸਿੰਘ ਸੈਣੀ ਨੂੰ, ਉਹਦੇ ਕੰਡਕਟ ਵਿੱਚ ਜਿਸ ਤਰ੍ਹਾਂ ਓਪਨਲੀ ਉਹਨੇ ਟੋਰਚਰ ਕੀਤਾ ਬਹੁਤ ਮੁੰਡਿਆਂ ਨੂੰ ਯਾਦ ਹੈ, ਪੂਰੀਆਂ ਕਹਾਣੀਆਂ ਸੁਣਾਉਂਦੇ ਨੇ, ਤੇ ਕਿਉਂਕਿ ਉਹ ਇੰਨਾ ਬਦਨਾਮ ਹੋ ਚੁੱਕਾ, ਇੰਨੀ ਉਹਨੂੰ ਨਫ਼ਰਤ ਕਰਦੇ ਆ। ਸੋ ਕਲੀਅਰਲੀ ਜੇ ਸਰਕਾਰ ਇਹ ਟ੍ਰਾਇਲ ਨੂੰ ਕੰਪਲੀਟ ਕਰਦੀ ਹੈ ਤਾਂ ਬਹੁਤ ਵੱਡੀ ਜਿੱਤ ਹੋਏਗੀ ਇਨਸਾਫ਼ ਦੀ ਵੀ, ਬਹੁਤ ਵੱਡੀ ਜਿੱਤ ਹੋਏਗੀ ਸਰਕਾਰ ਦੀ ਵੀ, ਉਹਨਾਂ ਨੂੰ ਪੂਰਾ ਪੋਲੀਟੀਕਲ ਫਾਇਦਾ ਹੋਏਗਾ। ਸਰ, ਇੱਕ ਸਰਕਾਰੀ ਵਕੀਲ ਦੇ ਕਹਿਣ 'ਤੇ ਅਰਜ਼ੀ ਪ੍ਰਵਾਨ ਕੀਤੀ ਗਈ, ਧਾਰਾ 302 ਜੋੜੀ ਗਈ, ਹਜੇ ਵੀ ਸਰ ਤੁਹਾਨੂੰ ਮੌਜੂਦਾ ਸਰਕਾਰ 'ਤੇ ਸ਼ੱਕ ਕਿਉਂ ਹੈ ਬੈਂਸ ਸਾਹਿਬ? ਸ਼ੱਕ ਹੈ ਕਿ ਇਮਾਨਦਾਰ ਸਰਕਾਰ ਮੈਂ ਬੜੇ ਸਾਲਾਂ ਤੋਂ ਦੇਖੀ ਨਹੀਂ, ਸਰਕਾਰਾਂ ਹਰ ਕੋਈ ਮੈਂ ਇਮਾਨਦਾਰ ਨਹੀਂ ਦੇਖੀ। ਜੋ ਕਹਿੰਦੇ ਹੈ ਉਹਦਾ ਮਤਲਬ ਕੁਛ ਨਹੀਂ ਹੁੰਦਾ, ਜੋ ਕਰਦੇ ਹੈ ਉਸ ਤੋਂ ਅਸੀਂ ਅੰਦਾਜ਼ਾ ਲਾਉਂਦੇ ਹਾਂ, ਤਾਂ ਜੋ ਕਰਦੇ ਹੈ ਉਸ ਤੋਂ ਅੰਦਾਜ਼ਾ ਹੀ ਲੱਗਦਾ ਕਿ ਹਾਲੇ ਤੱਕ ਉਹ ਠੀਕ ਚੱਲ ਰਹੇ ਨੇ, ਮਗਰ ਜਿਸ ਸਪੀਡ ਨਾਲ ਚੱਲ ਰਹੇ ਨੇ ਉਸ ਤੋਂ ਫਿਰ ਡਾਊਟ ਕ੍ਰੀਏਟ ਹੁੰਦਾ। ਸਪੀਡ ਵਧਾਉਣੀ ਪਊਗੀ, ਸਪੀਡ ਵਧਾਉਣੀ ਪੈਣੀ ਹੈ। ਹਾਂਜੀ, ਬਿਲਕੁਲ ਵਧਾਉਣੀ ਪੈਣੀ ਸਪੀਡ। ਸਰ, ਵੋਟਾਂ ਵੇਲੇ ਵੱਧ ਸਕਦੀ ਹੈ ਜੋ ਇਲੈਕਸ਼ਨ ਹੋਣੀ ਹੈ ਪੰਜਾਬ 'ਚ? ਚਲੋ, ਇੱਕ ਛੋਟਾ ਹੋਰ ਬ੍ਰੇਕ ਲਊਂਗਾ ਸਰ, ਬ੍ਰੇਕ ਤੋਂ ਵਾਪਸ ਆਊਂਗਾ। ਅਸੀਂ ਹੌਲੀ ਹੌਲੀ ਨਹੀਂ, ਅਸੀਂ ਇਸ ਕੇਸ ਦੀਆਂ ਜਿਹੜੀਆਂ ਤਹਾਂ ਹੈਗੀਆਂ ਉਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੈਣੀ ਦਾ ਮਾਮਲਾ ਪੰਜਾਬ ਦੇ 2022 ਨਾਲ ਜੁੜਿਆ ਹੋਇਆ, ਜੋ 2022 ਨਾਲ ਇਹ ਮਾਮਲਾ ਜੁੜਦਾ, ਇਹ ਪੈਨਲਿਸਟ ਤੋਂ ਅਸੀਂ ਜੋ ਸਵਾਲ ਕਰਦੇ ਹਾਂ ਉਦੋਂ ਇਹ ਲੱਗਦਾ ਕਿ ਸੈਣੀ ਦਾ ਮਾਮਲਾ ਬਾਦਲ ਪਰਿਵਾਰ ਨਾਲ ਜਾ ਕੇ ਜੁੜਨ ਦੀ ਕੋਸ਼ਿਸ਼ ਵੀ ਹੋ ਸਕਦੀ ਹੈ। ਸੈਣੀ ਦਾ ਮਾਮਲਾ ਬਲਾਤਕਾਰੀ ਰਾਮ ਰਹੀਮ ਦੇ ਉਸ ਬੇਅਦਬੀ ਕਾਂਡ ਦੇ ਨਾਲ ਵੀ ਜੋੜਨ ਦੀ ਕੋਸ਼ਿਸ਼ ਹੋ ਸਕਦੀ ਹੈ। ਉਸ ਆਧਾਰ 'ਤੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਸੈਂਟੀਮੈਂਟਸ 'ਤੇ ਵੋਟਾਂ ਮੰਗੀਆਂ ਜਾ ਸਕਦੀਆਂ। ਸਾਨੂੰ ਇਉਂ ਲੱਗਦਾ, ਬ੍ਰੇਕ ਤੋਂ ਵਾਪਸ ਆ ਕੇ ਇਸੇ ਸਵਾਲ 'ਤੇ ਵਾਪਸ ਆ ਰਹੇ। ਸਵਾਲ ਇੱਕੋ ਪੁੱਛਣਾ, ਬੜਾ ਸਵਾਲ ਅਸੀਂ ਪੁੱਛਿਆ, ਸੁਮੇਰ ਸੈਣੀ ਖਿਲਾਫ਼ ਸਰਕਾਰੀ ਗੋਈਆਂ ਨਾਲ ਕਿਹੜਾ ਸੱਚ ਸਾਹਮਣੇ ਆਵੇਗਾ? ਅਤੇ ਹੁਣ ਸਵਾਲ ਇੱਥੋਂ ਤੱਕ ਪਹੁੰਚ ਗਿਆ ਕਿ ਸਿਆਸਤ ਲਈ ਕੋਈ ਨਵਾਂ ਰਾਹ ਸਾਹਮਣੇ ਆ ਰਿਹਾ। ਪ੍ਰੋਫੈਸਰ ਮਨਜੀਤ ਸਿੰਘ, ਜਿਹੜਾ ਇਸ਼ਾਰਾ ਤੁਸੀਂ ਕਰ ਰਹੇ ਹੋ ਸਰ, ਮੈਂ ਉਸ ਇਸ਼ਾਰੇ ਦੇ ਨਾਲ ਇੱਕ ਰਾਮ ਰਹੀਮ ਦਾ ਨਾਮ ਵੀ ਜੋੜਤਾ ਸਰ, ਕਿਉਂਕਿ ਉਹ ਬੇਅਦਬੀ ਮਾਮਲੇ ਨਾਲ ਜੁੜਿਆ ਹੋਇਆ। ਰਾਮ ਰਹੀਮ ਦੇ ਮਾਮਲੇ 'ਚ ਪ੍ਰੋਡਕਸ਼ਨ ਵਾਰੰਟ ਤੱਕ ਦਾ ਜ਼ਿਕਰ ਹੋ ਰਿਹਾ, ਅਤੇ ਰਾਮ ਰਹੀਮ ਨੂੰ ਇੱਥੇ ਉਸ ਕੇਸ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਸਰਕਾਰ ਇਹ ਦਾਅਵੇ ਵਾਰ-ਵਾਰ ਕਰਦੀ ਪਈ ਹੈ। ਪ੍ਰੋਫੈਸਰ ਮਨਜੀਤ ਸਿੰਘ, ਇਹ ਮਾਮਲਾ ਵੀ ਇਲੈਕਸ਼ਨ ਤੱਕ ਖਿੱਚਿਆ ਜਾ ਸਕਦਾ ਜਿਸ ਤਰੀਕੇ ਨਾਲ ਤੁਸੀਂ ਲੋਕ ਕਹਿ ਰਹੇ ਹੋ, ਅਤੇ ਰਾਮ ਰਹੀਮ ਵਾਲਾ ਮਾਮਲਾ ਵੀ ਇਲੈਕਸ਼ਨ ਤੱਕ ਖਿੱਚਿਆ ਜਾ ਸਕਦਾ, ਅਤੇ ਸੁਮੇਰ ਸਿੰਘ ਸੈਣੀ ਦਾ ਮਾਮਲਾ ਬਲਵੰਤ ਸਿੰਘ ਮੁਲਤਾਨੀ ਦੇ ਮਾਮਲੇ ਤੋਂ ਚੱਕ ਕੇ ਬੇਅਦਬੀ ਵਾਲੇ ਮਾਮਲੇ ਨੂੰ ਖਿੱਚ ਕੇ ਉਹ ਸੈਂਟੀਮੈਂਟਸ ਦੇ ਆਧਾਰ 'ਤੇ ਅਖੀਰ 'ਤੇ ਪੰਜਾਬ ਵਿੱਚ ਜਾ ਕੇ ਵੋਟਾਂ ਦੀ ਸਿਆਸਤ ਵੀ ਕੀਤੀ ਜਾ ਸਕਦੀ। ਪ੍ਰੋਫੈਸਰ ਮਨਜੀਤ ਸਿੰਘ, ਜੇ ਮੈਂ ਗਲਤ ਟਰੈਕ 'ਤੇ ਹਾਂ ਸਰ, ਮੈਨੂੰ ਦਰੁਸਤ ਕਰ ਦਿਓ। ਕਹਿੰਦੇ ਆ ਪੰਜਾਬੀ ਫੋਕ ਵਿਜ਼ਡਮ ਦੇ ਵਿੱਚ ਕਿ ਦਾਈਆਂ ਤੋਂ ਕਿਹੜਾ ਪੇਟ ਲੁਕਿਆ ਹੁੰਦਾ ਆ। ਤੁਸੀਂ ਆਪ ਹੀ ਤੇ ਸਾਡੇ ਵਾਲੀ ਗੱਲ ਸਾਰੀ ਕਹਿਤੀ ਆ। ਤੁਸੀਂ ਕਿਉਂਕਿ ਸਾਰਿਆਂ ਨੂੰ ਇੱਥੇ ਸੁਣਦੇ ਵੀ ਆ, ਸੁਣਾਉਂਦੇ ਵੀ ਆ, ਕੇਪੀ ਸਿੰਘ ਬੜੀ ਸਾਫ਼ ਗੱਲ ਹੈਗੀ ਹੈ, ਐਡਾ ਇੰਪੋਰਟੈਂਟ ਕੇਸ ਜਿੱਥੇ ਸਾਰਾ ਪੰਜਾਬ ਨੂੰ ਇੱਕ ਵਾਰੀ ਅੱਗ ਦੇ ਵਿੱਚ ਝੋਕ ਦਿੱਤਾ ਸੀ। ਚੱਬੇ ਦੀ ਰੈਲੀ ਜੇ ਦੇਖਦੇ ਤੇ ਤੁਹਾਨੂੰ ਵੀ ਅੰਦਾਜ਼ਾ, ਪਤਾ ਨਹੀਂ ਤੁਸੀਂ ਦੇਖੀ ਸੀ ਕਿ ਨਹੀਂ, ਮੈਂ ਤੇ ਉੱਥੇ ਗਿਆ ਸੀ, 10 ਲੱਖ ਦੇ ਕਰੀਬ ਲੋਕ ਇਕੱਠੇ ਹੋਏ ਸੀ, ਕਿਹੜੇ ਕੇਸ ਦੇ ਵਿੱਚ? ਬਰਗਾੜੀ ਵਾਲੇ ਕੇਸ ਦੇ ਰਿਐਕਸ਼ਨ 'ਚ ਸਾਰਾ ਕੁਝ। ਤੇ ਜੇ ਉਸ ਐਡੇ ਅਹਿਮ ਕੇਸ ਦੇ ਉੱਤੇ ਸਰਕਾਰ ਆਨਾਕਾਨੀ ਕਰ ਰਹੀ ਆ, 3.5 ਸਾਲ ਤੋਂ ਉੱਪਰ ਟਾਈਮ ਹੋ ਗਿਆ, ਉਹਨਾਂ ਨੂੰ ਕੋਈ ਕਾਹਲੀ ਨਹੀਂ, ਉਹਦਾ ਵੀ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ ਆ, ਜਿਹ 'ਚ ਧਰਮ ਇਨਵੋਲਵਡ ਆ ਔਰ ਸਾਰਾ ਪੰਜਾਬ ਇਨਵੋਲਵਡ ਆ, ਸੁਮੇਰ ਸਿੰਘ ਸੈਣੀ ਵੀ ਸਾਰਾ ਪੰਜਾਬ ਇਨਵੋਲਵਡ ਆ, ਇਹ ਕੋਈ ਮੈਂ ਉਹਨੂੰ ਇਹ ਛੋਟਾ ਕਰਕੇ ਨਹੀਂ ਕਹਿ ਰਿਹਾ। ਪਰ ਸਾਡੇ ਦੁਖਾਂਤ ਦੀ ਗੱਲ ਇਹ ਆ ਕਿ ਹਰ ਟ੍ਰੈਜਡੀ ਤੇ, ਹਰ ਚੰਗੇ ਕੰਮ ਤੇ, ਹਰ ਮਾੜੇ ਕੰਮ ਤੇ ਸਾਡੇ ਰਾਜਨੀਤਿਕ ਲੋਕ ਉਹਨੂੰ ਇੱਕੋ ਹੀ ਤੱਕੜੀ 'ਚ ਪਾਉਂਦੇ ਆ ਕਿ ਵੋਟਾਂ ਕਿੰਨੀਆਂ ਹੋਰ ਆ ਗਈਆਂ। ਇਸ ਗੱਲ ਲਈ ਕੋਈ ਸ਼ੱਕ ਨਹੀਂ ਹੈ ਕਿ ਉਹ ਇਸ ਗੱਲ ਦਾ ਛਣਛਣਾ ਵਜਾਉਣਗੇ, ਰੌਲਾ ਪਾਉਣਗੇ, ਬਥੇਰਾ ਲੋਕਾਂ ਦੇ ਵਿੱਚ ਪ੍ਰਚਾਰ ਕਰਨਗੇ, ਕਰਤਾ ਆ ਕਰਤਾ ਉਹ ਹੋ ਗਿਆ। ਪਰ
मैनू लगता कि लॉजिकल एंड ते नहीं जान देंगे। रोज मीटिंगा जां किसे ना किसे तरीके नाल इक दूजे नाल तार भी जुड़ती होगी पॉलिटिशियनां दी ते पुलिस वालियां दी इस गल दे उत्ते कि कित्थे तक किन्नी स्पीड ते किन्ना के इहनूं लिजाणा कित्थे इहनूं किहड़ा की मोड देना के क्योंकि राजनीतिक लोगों लिए सब तो प्यारी है सत्ता ते वोटां वो उत्थे तक सीमित रखणगे। किसे नूं कल्परेट नूं इहो जिहे क्रिमिनल टाइप बंदे नूं सजा दवाउणी उन्हां दा मैनूं नहीं लगता एजेंडा क्योंकि वह खुद इहो जिहे काम दिन रात करदे आ इस करके वह किवें इहो जिहे बंदिआं नूं कुरवाउणगे। और इस करके जिहड़ी जुडिशरी है और पुलिस तो अलग जुडिशरी नूं कुछ अधिकार और होने चाहिए कि इहो जिहे केस अपने आप लैके जिवें हुण प्रशांत भूषण दा सूआ बूटो केस लिया दो ट्वीटां दे उत्ते सारा देश घुमाया पिया इहो जिहे केस विच जिहड़ी पूरी एक्टिव कोर्टां क्यों नहीं हुंदियां। मैं सगों इह बैंस साहिब नूं भी बेनती करदा कि थोड़ा जिहा चानना पाउण कि जे दो ट्वीटां दे उत्ते एडा उहनूं जेल देण दी अंदर गल हो रही है छे महीने दी सजा इहो जिहे क्रिमिनल केसां दे कोर्टां एक्टिव क्यों नहीं हुंदियां। बैंस साहिब सर सवाल तां बच्चिआं वाला ही है जी। मेरी कोशिश होंदी है बच्चों वाला सवाल ही आवे अगे तो ता ही उनका मेरा हल निकलता दिखता हैगा तुसी उनका जवाब भी सौखे तरीके दे सकते हो। सर सवाल यह हैगा जो सुओ मोटो का जिक्र कर रहे प्रोफेसर मनजीत सिंह जो प्रशांत भूषण का भी जिक्र हो रहा सर मेरा सवाल है सर कि जो ये पता हो पोलीटिकल मोटिवेटड केस है अदालतों सामने पे है सर उदो जो फैसले सुनाए जाते हैं ज सुनवाइया की जाए उदो सर जज साहबान ये चीज़ा ध्यान में रखते हैं कि पोलीटिकल मोटिवेटड हो सकते हैं ज नहीं रखते ध्यान जिवें हुण जज साहब इस मामले दे विच सोच सकते हैं कि 2022 नाल भी मामला जुड़िया हो सकता है जां बेअदबी नाल भी मामला जुड़िया हो सकता नहीं सोचते जां सोचते हैं सर प्रैक्टिकल तौर पर मैं पूछना चाह रहा सवाल बड़ा छोटा है सर बच्चों वाला सवाल है। देखो लीगली ट्रेन्ड माइंड वैसे तो बाय ट्रेनिंग इन सारे चीज़ों नहीं सोचता ना ही वकील उस हिसाब ना सोचता वो सबूतों के आधार पर सजा देंगे सबूतों के आधार पर फैसले देंगे। मगर ये भी गल है कि जी बेसिक साइकोलॉजी किसी भी जज की बदली नहीं जा सकती आले दुआले माहौल नाल इनफ्लुएंस होंगी है सो इन्ना असर नहीं होंगे बट कुछ इनफ्लुएंस जरूर होंगे। तुम्हें देखा होगा जो सरकार कमजोर होंगी तो सुप्रीम कोर्ट शेर बन जाता है जो सरकार शेर बनती है तो सुप्रीम कोर्ट चूहा बन जाता है। सो अदालतों का जो है ना इंटरप्ले विद द एग्जीक्यूटिव ये भी काफ़ी पोलिटिकल सिचुएशन से मैटर करता है जिथे सरकार थोड़ी लिबरल है चंगी है ईजी है इनफ्लुएंस नहीं करती उत्थे अदालत भी अपनी अथॉरिटी असर्ट करना पैंदी है जिथे सरकार डिक्टोरियल हो जाती है असर्टिव होंगी है विडिक्टिव होंगी है उत्थे जज भी जल्दी डर जाते हैं। साढ़े को हले उदा का क्रॉप नहीं आई कि जिहड़ी वाकया ही फीयरलैसली इंसाफ दे सकन लोगों को हालांकि बड़े चंगे जज आए बड़ी देर तक सुप्रीम कोर्ट ठीक चलिया पर पिछले 10-12 सालों तो आप देख रहे हैं कि सुप्रीम कोर्ट ते हाई कोर्ट पॉलिटिकल कंसेशन दे हिसाब नाल काफ़ी फैसले दे रहे हैं तो उस तो ही लोगों का फेथ एंड लोगों का यकीन थोड़ा थोड़ा घट रहा है और इस करके मगर ये इन थ्यूरी भी तो प्रैक्टिस भी 80% जज भी इदा के पोलीटिकल कंसेशन नहीं बॉदर करते जे पुलिस ने सफिशेंट एविडेंस इकट्ठा करके चार्जशीट दायर करती तो संभावना ऑलमोस्ट 80% हो जाती है बैंस साहब ये चार्जशीट कितनी देर में दाखिल की जा सकती है कोई टाइम पीरियड इनका है। टाइम पीरियड तो इन्ना ही है कि जे तुसी उसको अरेस्ट कर दे मुजरिम तो उन्हें 90 दिन बाद उन्हें जमानत मिल जाती है जे चार्जशीट तुसी नहीं फाइल करते अदरवाइज चार्जशीट फाइल करने का कोई टाइम नहीं है तुसी 1 साल रख सकते हो 2 साल रख सकते हो 6 महीने क्योंकि इन्होंने अरेस्ट तो किया नहीं जे अरेस्ट कर दो तो जो मुजरिम है जिन्होंने अक्यूज है जिनके खिलाफ चार्जशीट दायर होनी है जो खिलाफ 90 दिन भी नहीं करते तो उन्होंने जमानत बाय राइट ही मिल जाती है सिर्फ इन्ना उन्होंने एडवांटेज होंगी है तो अदरवाइज बाइंडिंग नहीं है तुसी चार्जशीट 90 दिन भी दो 80 दिन भी दो 150 दिन भी दो। अच्छा बैंस साहब एक चीज़ होर साफ कर दो गिरफ्तारी तो पहला 3 दिन पहला नोटिस देना पेगा उस सब के विचाले मिस्टर सैनी अदालत तक पहुँच कर सकती है। सर सवाल यह है कि हूँ इमीजिएटली जे गिरफ्तार करना हो 3 दिन का नोटिस दे के गिरफ्तार किया जा सकता है ज नहीं। मेरे हिसाब से गिरफ्तारी उन्होंने होनी नहीं क्योंकि जो पुराना केस होता है अदालत अपनी लिबरल होंगे तो राइट टू अक्यूज्ड जिन्होंने जमानत मिल जाती उन्होंने 3 दिन का नोटिस भी इसलिए दिता है कि जे वाकई सरकार क्योंकि जे आईओ ने कुछ करना हो दसना पड़ेगा कि हूँ अरेस्ट क्यों करना चाहते हैं अल्टीमेटली केड़ा ऐसा एविडेंस है जिहड़ा सैनी साहब हुण देणगे थोड़े को पुलिस ऑफिसर आ गए जिन्हें सारी अंदरली कहानी दसती थोड़े को गवाहियां आ गई हूँ उन्होंने तो आप अरैसट करके की करना तो मेरे हिसाब से अरैसट इन्ना जोर देने की बजाय जे तुम ट्रायल स्टार्ट करके गवाहियां करवानी शुरू कर दो ज्यादा अहम मामला है
और ज्यादा रिलीफ मिलेगी और जल्दी ट्रायल खत्म हो गए उम्र कैद बै साहब मैं इतने छोटी जी गल कहना उन्होंने लोगों का पब्लिक का इंटरस्ट हों के देखिए एक बार हथ कड़िया लवाती देखिए एक बार सिखा पिछे छुटता उन्होंने इन्ना ही बड़ी खुशी है उन्होंने फाहे टंगण नालों कहिंदे भी इन्ना कितने करवा दिए इन्ना ही बहुत आ कि एडे वे नामी खामी खूंखार अफसर न जेल के डकना उन्होंने बड़ी वीडी जित फीलिंग देंगे पर कानून तौर पर बिल्कुल सही कह रहे हैं प्रसमजीत सिंह सर लास्ट टिप्पणी थोड़ी चाहिए है इस पूरे मामले के हूँ सियासत है वो कोई बयानबाजी करूगी जां सियासत चुपचाप देखती रहूगी नहीं नहीं वो चुप रहेंगे वो बिल्कुल अपनियां गिनतियां मिनतियां करेंगे वो एक दूजे दे उत्तों हुण ब्लैकमेलिंग होगी एक दूजे तो जिहड़े होर पुराने केस आ उन्हां दे विच उल्टियां सीधियां गवाहियां अपने अपने केस साफ सुथरे करने ये काम लैण देण चलूगा क्योंकि जो एक वड्डा बघियाड़ के कड़के च फसदा तो फिर वो बां बां जो करता तो फिर वो सारे कहिंदे भी तैनूं कढ़ ते देंगे भावें मगर चूहा ही उहदा जिहड़ा नैट कुतरन लई भेजण पर तैनूं असीं कढ़ देंगे कोई ना कोई चूहा भेज देंगे पर आह काम साडे करन वाले वो सारा देन लैन चलूगा जो पोलीटिकल लैवल से हुंदा ये तो कोर्टा ही अपने तौर पर अपनी कॉन्शियंस नूं हिला के इहो जिहे बंदियां नूं जे फड़ के कुछ कोशिश करन तो मैनूं लगता है कि लोगों को कितने ना कितने जिहड़ी कोर्टा दे विच उम्मीद बनी हुंदी आ कि असीं कोर्ट खिंचांगे उस जिहड़ी बनी रहूगी नहीं तो मैनूं लगता है देश दा रब ही राखा ठीक है बैंस साहब एक आखिरी सवाल फर्जी इनकाउंटर के मामले में ये केस है कोई नज़ीर बन सकता है या नहीं सवाल समझ नहीं जी जिहड़े फर्जी इनकाउंटर सर पंजाब च होए है इस केस के नाल उन्होंने जोड़ के कि फर्जी इनकाउंटर के केसों में इंसाफ की गल की जा सकती है या नहीं सर जां हजे भी तुसीं ना उम्मीद हो कि इस मामले में ट्रायल जल्दी नहीं शुरू हो सकता इस मामले में फास्ट ट्रैक कोर्ट नहीं बनाई जा सकती जां इस मामले में चार्जशीट नहीं दाखिल की जा सकती तुसीं ना उम्मीद हो बैंस साहब नहीं नहीं मैं देखिया कि जिस केस से मगर पै जाओ 5-10 साल सजा मिल जाती है नहीं केस भी असं फॉलो किए हैं सजा 5 साल लगते 10 साल लगते 15 साल भी लग सकते हैं मगर सजा मिल जाती है बहुत बारी तो केस परिवार या वकील फॉलो नहीं करते अदरवाइज फेक इनकाउंटर के केसों में बड़ा आसान होंगे क्योंकि जिथे कस्टडी एडमिटेड हो सारा ओनर्स पुलिस अफसर से पै जाता है कि तुम दसो कि चला गया और अक्सर उन्होंने एक रिकॉर्ड फोर्स किया होंगे ये सब तो आसान केस होंगे है सजा देने लई मगर इन्हों ऑर्डिनरली बेनीफिट मिलता है कि जो हायर कोर्ट्स है उन्होंने स्टे कर देंगे ट्रायल जिदा कि जो जसवंत सिंह खालसा के वेले उन्होंने जड़िया 2000 लाशों की गल की 35 केस बने से CBI बनाए से 1999 चलान केस हो गए थे 1999 16 साल वो केस सुप्रीम कोर्ट ने स्टे करते एक छोटे नुकते थे कि जो सेंक्शन ग्रांट किया है फॉर प्रोसिक्यूशन वो पंजाब सरकार ने किया है तो असली चाहिए जी सेंट्रल गवर्नमेंट इन्होंने ये सिंपल जो सवाल अल्टीमेटली 16 साल बाद सुप्रीम कोर्ट ने कहा कि सेंक्शन की लोड़ नहीं हैगी तुम वापस जाओ तो उस तो बाद हुण ट्रायल शुरू होए और ऑलरेडी 5 केसों में सजा हो चुकी है तो सजा कोई वड्डी गल नहीं है ट्रायल चलना ही जरूरी है चाहे हौली स्पीड ना चले मोदी स्पीड ना चले बट ट्रायल चलता रहे तो सजा अक्सर हो ही जाती है केसों में चलो बहुत धन्यवाद बैंस साहब थोड़ा तो प्रोफेसर मनजीत सिंह थोड़ा भी बहुत धन्यवाद ट्रायल चलना जरूरी है क्या इस ट्रायल तो बाद ही सज़ा तक पहुँचा जा सकता है चार्जशीट दाखिल हो सकती है बहुत सारे कानूनी नुकते हैं बैंस साहब ने सांझे करते हैं मनुखी अधिकारों के कारकुन है मनुखी अधिकारों की राखी के लिए बहुत सालों तो लड़ते पे इन्हों का परिवार भी लड़ता पाया प्रोफेसर मनजीत सिंह ने जिहड़ी गल बतौर पोलीटिकल एनालिस्ट दसी है कि पंजाब की सियासत दे विच सैनी का बहुत वड्डा इंपैक्ट पवेगा 2022 दी चोणां नाल चाहे इसनूं जोड़ के देखा जाए चाहे उस तो बाद अगे भी जोड़ा जा सकता है पर सवाल यह हैगा सुमेर सिंह सैनी के खिलाफ ये सियासत है जिहड़ी किस तरीके नाल काम करेगी किस तरीके नाल बिहेव करेगी ये सियासत ते डिपेंड करता पर सुमेर सिंह सैनी के मामले में जो धारा 302 जोड़ी गई है ये अज की तरीक वेलकम स्टैप मनिया जा सकता है पर भविख में की होएगा फास्ट ट्रैक कोर्ट बनेगी उत्थे ट्रायल चलाया जाऊगा सज़ा दे लई कोशिशां कीतियां जाणगियां जिहड़े आम लोगों का सवाल है कि सैनी नूं कदों सलाखां दे पिछे सिट्टिया जाएगा वह आम लोगों का सवाल भी वार वार किया पर कानूनी पचीतियां कहिंदियां कि ट्रायल चलना जरूरी है तो ट्रायल जदों शुरू होएगा फिर डिबेट लैके हाजिर होवांगे अज लई इतना धन्यवाद